यस, गुड मॉर्निंग बेटा। बेटा सी चैप्टर इज कारे सी सांझी कंध जो कि संतोख सिंह धीर दी लिखी हुई है। बेटा आवाज क्लियर है मेरी? यस, ऑनलाइन स्टूडेंट यस मैम। संतोख सिंह धीर दी लिखी इस कहानी दे विच कुछ पात्र हन जिन्हां दे आले दुआले कहानी घूमदी है। दस्सिया सी ना केड़े केड़े पात्र है? एक तां कपूर सिंह, दूसरा दरबारा। ठीक है, इन्हां दो पात्रां दे दुआले जिहड़ी पूरी कहानी घूम रही है। जिहड़ी ये दो पात्र है जिहड़े की है बेटा आपस विच भरा हुंदे हन। ठीक है, कपूर सिंह ये दरबारे दे चाचे दा पुत्र हुंदा है। फर्स्ट मिनट, कपूर सिंह दरबारे दे चाचे दा पुत्र हुंदा है, पर फिर भी जिहड़ा की है ओ सांझी कंध। ठीक है, उन्हां दे घर दी कंध की हुंदी है? सांझी हुंदी है। ठीक है, कंध दे सांझी होण कारण जिहड़ा की उन्हां दे विच बहुत ज्यादा लड़ाई झगड़ा हो जाता है। इथों तक कि गल मार कुटाई ते पहुंच जाती है। ठीक है, जेड़ा इन्हां विचकार लड़ाई कौन करवांदा है? दरबारे नूं भड़कांदा कौन है? दरबारे नूं तम्मा सरपंच पढ़ांदा भड़कांदा है। ठीक है, जिस करके दरबारा पहला हां भी कर दिंदा है कंध बनाने लई, पर सरपंच दे भड़काउन ते दरबारा जेड़ा कि ये कंध बनाने तो इनकार कर दिंदा है। ठीक है, हुण आपां पेज नंबर 55 दे रीड करांगे। पेज नंबर 55। कपूर सिंह ऐसे सी ना, कपूर सिंह बड़ा तंग, कपूर सिंह सरपंच का रुख धार गया। 55 पेज। अच्छा चलो सुनो बेटा, कपूर सिंह सरपंच दा पेज नंबर 55। कपूर सिंह सरपंच दा रुख धार गया, भाव कि उन्हें पता चल गया कि ओ सरपंच की कहना चाहता है। अगे भी कई वरिया तो ओहदे नाल लगदा आंदा सी, भाव कि ओहदी उन्हां लड़ाई झगड़ा चलदा ही आंदा सी। ओहनूं कपूर सिंह चंगा नहीं लगदा सी। किहनूं नहीं चंगा लगदा सी? सरपंच नूं। दरबारे कप्पन नूं इन्हां गल्लां दी की शर्म? हुण जे कपूर सिंह दा भाई ही सरपंच नूं ओहदे खिलाफ वरतन लई मिले तां ओहनूं होर की चाहीदा सी? भाव कि पहलां ही जिहड़ा सरपंच सी ओह कपूर सिंह नूं पसंद नहीं करदा सी। ठीक है, ते हुण ओहनूं एक होर मिल गया। कौन मिल गया? दरबारा मिल गया। ठीक है, दरबारा नाल मिल गया, कहिंदा ओहनूं वरत लिया उहने। ठीक है, भाव कि उहने आपस विच भरावां दी की पवाती लड़ाई पवाती, क्योंकि ओहनूं कपूर सिंह पहलां ही चंगा नहीं लगदा सी। उन्हें होर नरम होके दरबारे नूं समझाना चाहिया। दरबारा सिया, मैं तैनूं मिन्ना ना कहना, आपां कबीलदारां रिश्तेदारी है साडी, एवें क्यों छोटी जी कंध पिछे लड़ाई करदे हां? गलत गल है। ठीक है, तू मन जा, आ रल के कंध बनाईए आपां कबील थारा। तू हां कर, जिकर तू कहेगा उदन मैं बना लांगा। भाव कि देखो किन्ना नरम होके कह रहा है कि जिस दिन तू कहेगा असीं दरबार उस दिन नहीं खड़ी कर लवांगे। तू अज मनने लई तैयार नहीं, कोई गल जदों तू कहेगा उदों ही बना लांगा। कंध है माड़ी दोहां नूं इहदा सुख है। कहिंदे कोई जे कंध बन जाएगी तां सुख सिर्फ मैनूं थोड़ी होएगा, तैनूं भी तां होएगा, क्योंकि तेरा मकान भी तां नाल ढे है, तैनूं भी तां चाहीदी है। माड़ी मोटी कंदोड़ी हुंदी, भाव कि जे छोटी मोटी कंध हुंदी तां मैं आपे बना लैंदी सी। हुण क्योंकि कंध सी 40 फुट उच्ची, किन्नी उच्ची लंबी कंध है। ठीक है, ते इसलिए उहदा खर्चा भी तां ज्यादा होएगा। इस लई कहिंदा जे माड़ी मोटी हुंदी तां मैं आपे बना लैंदी सी, तैनूं कहना ही नहीं सी। पर कंध बड़ी उच्ची है, 40 फुट है, इस लई सारा भार मैं चक नहीं सकदा, क्योंकि मेरी हालत किसे कोल छुपी थोड़ी है। मैं तां अगे जिहड़ा की है 8 महीनिया बाद कर्जा लैके जिहड़ा की अपना मकान तैयार करन लगा वा, बनाउन लगा वा। तू मैनूं बहुता चका दे, भाव कि बहुता चका दे दा मीनिंग है भाव कि मैं ज्यादा खर्चा मैं चक लैंदा वा, ते थोड़ा खर्चा जिहड़ा की है तू चक लैंदी। कपूर सिंह दी नरमाई ने दरबारे नूं अड़बाई कोई ढिल्ली कर दी। भाव किन्ने उहने प्यार दे नाल कहा कि किया प्यार दे नाल कि थोड़ा जिहा खर्चा तू चक ली, बाकी मैं चक लैं। पहला तो हां, ठीक है, वो पहला जिस गल ते अड़िया होया सी, सीधा बेटा जस कर सीधा, जिस गल ते वो पहला अड़िया होया सी कि दीवार नहीं बनानी, पर हुण वो तैयार हो गया मनने लई। पर अगो फिर सरपंच जिहड़ा किसी तम्मा फिर घूंगूरा मार दिंदा। ठीक है, इशारा कर दिंदा है। ठीक है, ओहदे जिहड़े मत्थे दे जिहड़ी झुड़ियां जी पई सी, गुस्सा चढ़िया सी, गुस्सा भी थोड़ा ढिल्ला पै गया। ते पर उदों ही हौली जी सरपंच ने खंगूरिया, फिर खंगूर दिता। पहला भी किया सी ना विना कर, दोबारा फिर जदों उन्हें पता चल गया भी हां करन लगा,
ਠੀਕ ਹੈ ਫਿਰ ਉਹਨਾਂ ਨੇ ਦੂਰ ਤੋਂ ਹੀ ਇਥੋਂ ਘੁਰਿਆ ਇੰਨੀ ਹੋਲੀ ਬਿਲਕੁਲ ਬੇਮਾਲੂ ਭਾ ਕਿ ਕਿਸੇ ਨੂੰ ਬਿਲਕੁਲ ਪਤਾ ਹੀ ਨਾ ਲੱਗ ਦਿੱਤਾ ਠੀਕ ਹੈ ਵੀ ਇਸ ਤਰ੍ਹਾਂ ਇਸ਼ਾਰਾ ਕਰਨਾ ਜਿਸ ਬਿਜਲੀ ਰਮਜ਼ ਨੂੰ ਅਸਲੀ ਗੱਲ ਨੂੰ ਜਿਹੜਾ ਕੀ ਸੀ ਅਸਲ ਵਿੱਚ ਦਰਬਾਰਾ ਸਮਝ ਸਕਿਆ ਸੀ ਦਰਬਾਰੇ ਨੂੰ ਫਿਰ ਵੱਟ ਚੜ ਗਿਆ ਫਿਰ ਗੁੱਸਾ ਆ ਗਿਆ ਠੀਕ ਹੈ ਜਿਹੜਾ ਪਹਿਲਾਂ ਥੋੜਾ ਢਿੱਲਾ ਪੈ ਗਿਆ ਸੀ ਜਦੋਂ ਕਪੂਰ ਸਿੰਘ ਇੰਨੀ ਨਰਮਾਈ ਨਾਲ ਪੇਸ਼ ਆਇਆ ਪਰ ਸਰਪੰਚ ਦੇ ਖੰਗੂਰਾ ਤੇ ਫਿਰ ਉਹਨੂੰ ਗੁੱਸਾ ਚੜ ਗਿਆ ਉਹਨੇ ਪੱਧਰ ਹੁੰਦੇ ਮੱਥੇ ਵਿੱਚ ਘੁੱਟੀਆਂ ਫਿਰ ਸੰਗਣੀਆਂ ਆ ਗਏ ਠੀਕ ਹੈ ਜਿਹੜਾ ਪਹਿਲਾਂ ਦਾ ਮੱਥਾ ਸੀ ਪਲੇਨ ਹੋ ਗਿਆ ਸੀ ਚੂੜੀਆਂ ਖਤਮ ਹੋ ਗਈਆਂ ਠੀਕ ਹੈ ਫਿਰ ਉਹ ਫਿਰ ਦੁਬਾਰਾ ਆ ਗਿਆ ਗੁੱਸਾ ਚੜ ਗਿਆ ਉਹ ਮੈਂ ਸ਼ੁਦਾਈ ਹਾਂ ਜਿਹੜਾ ਮੱਲੋ ਮੱਲੀ ਕਿਸੇ ਦਾ ਭਾਰ ਚੁੱਕਦਾ ਫਿਰਾਂ ਉਹਨੇ ਗੁੱਸੇ ਨਾਲ ਕਿਹਾ ਠੀਕ ਹੈ ਮੈਂ ਕੋਈ ਪਾਗਲ ਆ ਤੇਰਾ ਜਿਹੜਾ ਭਾਰ ਚੁੱਕਦਾ ਫਿਰਾਂ ਪਰ ਤੈਨੂੰ ਅਨਕਾਰ ਕਿਹੜੀ ਗੱਲੋਂ ਅਨਕਾਰ ਮਤਲਬ ਇਨਕਾਰ ਤੂੰ ਕਿਉਂ ਨਹੀਂ ਬਣਾ ਰਿਹਾ ਉਹਨੇ ਦਰਬਾਰੇ ਨੂੰ ਕਿਹਾ ਕਪੂਰ ਸਿੰਘ ਨੇ ਅਨਕਾਰ ਲਿਖਿਆ ਪਰ ਹੈ ਇਨਕਾਰ ਡਾਇਲੋਗ ਹੈ ਨਾ ਠੀਕ ਹੈ ਪਿੰਡਾਂ ਦੇ ਵਿੱਚ ਪੇਂਡੂ ਡਾਇਲੋਗ ਹੈ ਨਾ ਪਿੰਡਾਂ ਦੇ ਕਪੂਰ ਸਿੰਘ ਨੇ ਫਿਰ ਵੀ ਭਾਈ ਵਰਤੀ ਵਰਤੀ ਫਿਰ ਵੀ ਭਰਾਵਾ ਭਰਾਵਾ ਵਾਲੀ ਗੱਲ ਕੀਤੀ ਕੀ ਕਰੇ ਉਹਨੂੰ ਲੋੜ ਜੋ ਸੀ ਕਿਹਨੂੰ ਲੋੜ ਸੀ ਕਪੂਰ ਸਿੰਘ ਨੂੰ ਵਿਚਾਰਾ ਤਾਈ ਨਰਮੀ ਨਾਲ ਪੇਸ਼ ਆ ਰਿਹਾ ਸੀ ਮੇਰੇ ਵਿੱਚ ਨਹੀਂ ਜਾਨ ਪੈਸਾ ਖਰਚਣ ਦੀ ਮੈਂ ਫਾਹੇ ਚੜਾ ਇਹਨੇ ਕਿੰਨੇ ਕਿਹਾ ਉਹਨੇ ਦਰਬਾਰੇ ਨੇ ਠੀਕ ਹੈ ਮੇਰੇ ਕੋਲ ਹੀ ਪੈਸੇ ਪੁਸੇ ਹੈਗੇ ਕਿ ਮੈਂ ਫਾਂਸੀ ਲੱਗ ਜਾਵਾਂ ਦਰਬਾਰਾ ਉਸੇ ਤਰ੍ਹਾਂ ਹਵਾ ਦੇ ਵਿੱਚ ਘੂਰਦਾ ਸੀ ਖਰਚ ਹਾਲੇ ਮੈਂ ਕਰ ਦਿੰਦਾ ਵਾ ਤੂੰ ਫੇਰ ਦੇ ਠੀਕ ਹੈ ਕਹਿੰਦਾ ਮੈਂ ਹੁਣ ਖਰਚ ਕਰ ਦਿੰਦਾ ਵਾ ਤੂੰ ਜਿਹੜਾ ਕੀ ਹੈ ਬਾਅਦ ਚੋਂ ਦੇ ਰਹੀ ਪੈਸੇ ਠੀਕ ਹੈ ਹਾਲੇ ਨਹੀਂ ਹੈ ਤਾਂ ਬਾਅਦ ਵਿੱਚ ਦੇ ਰਹੀ ਜਦ ਹੋਣਗੇ ਤਾਂ ਦੇ ਦੇਵਾਂਗਾ ਠੀਕ ਹੈ ਜਦ ਹੋਣਗੇ ਉਦੋਂ ਗੱਲ ਕਰੀ ਕਹਿੰਦਾ ਇਸ ਟਾਈਮ ਮੇਰੇ ਕੋਲ ਕੁਛ ਨਹੀਂ ਕਰਨਾ ਕਿਉਂਕਿ ਮੰਨਣ ਨੂੰ ਤਿਆਰ ਹੀ ਨਹੀਂ ਸੀ ਮੈਂ ਐਵੇਂ ਤੇਰੀ ਜੁੱਤੀ ਹੇਠ ਆਵਾਂ ਕਹਿੰਦੇ ਮੈਂ ਕਿਉਂ ਤੇਰੀ ਜੁੱਤੀ ਹੇਠ ਆਵਾਂ ਠੀਕ ਹੈ ਮੈਂ ਨੀ ਬਣਾਉਣੀ ਕੰਧ ਕੁੰਧ ਮੈਨੂੰ ਨੀ ਲੋੜ ਦਰਬਾਰਾ ਕਿਸੇ ਵੀ ਦਾ ਪੈਣ ਵਾਲਾ ਨਹੀਂ ਸੀ ਉਹਨੇ ਕਿਹਾ ਤੂੰ ਚਲੋ ਹੁਣ ਨਹੀਂ ਤੇ ਬਾਅਦ ਵਿੱਚ ਪੈਸੇ ਦੇ ਰਹੀ ਠੀਕ ਹੈ ਹੁਣ ਨੀ ਤਿਆਰ ਤੇ ਜਦੋਂ ਤੂੰ ਤਿਆਰ ਹੋਏਗਾ ਉਦੋਂ ਬਣਾ ਲਾਂਗੇ ਪਰ ਦਰਬਾਰਾ ਉਹਦੀ ਗੱਲ ਵੀ ਮੰਨਣ ਜੋਗਾ ਤਿਆਰ ਹੀ ਨਹੀਂ ਸੀ ਭਾਈ ਜੇ ਮਿੱਤਰ ਹੋਵੇ ਤਾਂ ਉਹਦੇ ਵਰਗਾ ਮਿੱਤਰ ਨਹੀਂ ਜੇ ਭਾਈ ਦੁਸ਼ਮਣ ਬਣ ਜਾਵੇ ਤਾਂ ਉਹਦੇ ਵਰਗਾ ਦੁਸ਼ਮਣ ਨਹੀਂ ਕਿਹਦੇ ਵਰਗਾ ਦੁਸ਼ਮਣ ਨਹੀਂ ਦਰਬਾਰੇ ਠੀਕ ਹੈ ਦਰਬਾਰੇ ਵਰਗਾ ਅੰਡਰਲਾਈਨ ਕਰੋ ਠੀਕ ਹੈ ਕਿਸ ਵਰਗਾ ਕੋਈ ਦੁਸ਼ਮਣ ਨਹੀਂ ਸੀ ਦਰਬਾਰੇ ਵਰਗਾ ਤੈਨੂੰ ਨਹੀਂ ਪਤਾ ਟੁੰਡੇ ਲੰਬੜਦਾਰ ਨੇ ਗੱਲ ਮੁਕਾਉਣੀ ਚਾਹੀਦੀ ਠੀਕ ਹੈ ਉਹਨੇ ਕੀ ਸੀ ਗੱਲ ਖਤਮ ਕਰਨੀ ਚਾਹੀਦੀ ਕਿਉਂ ਤੁਸੀਂ ਐਵੇਂ ਲੜਾਈ ਝਗੜਾ ਕਰ ਰਹੇ ਹੋ ਤੁਸੀਂ ਆਪਸ ਵਿੱਚ ਭਰਾ ਭਰਾ ਹੋ ਐਵੇਂ ਲੜਾਈ ਝਗੜਾ ਕਰਨ ਦਾ ਕੀ ਫਾਇਦਾ ਦਰਬਾਰਾ ਕਿਸੇ ਵੀ ਰਾਹ ਪੈ ਲਊਗਾ ਤੁਹਾਨੂੰ ਜਗ੍ਹਾ ਨਹੀਂ ਸੀ ਭਾਈ ਟੁੰਡੇ ਲੰਬੜਦਾਰ ਨੇ ਗੱਲ ਮੁਕਾਉਣੀ ਚਾਹੀਦੀ ਲੈਣਾ ਦੇਣਾ ਤਾਂ ਉਹਨੇ ਕਹਿੰਦੇ ਬਣਿਆ ਹੀ ਹੋਇਆ ਕੋਈ ਡਰ ਨਹੀਂ ਅੱਗੜ ਪਿੱਛੜ ਦਾ ਭਾਵ ਕਿ ਕੋਈ ਗੱਲ ਨਹੀਂ ਜੇ ਕੋਈ ਇਸ ਟਾਈਮ ਪੈਸੇ ਨਹੀਂ ਗਏ ਤੇ ਜਦੋਂ ਤੇਰੇ ਕੋਲ ਪੈਸੇ ਹੋਣਗੇ ਤੂੰ ਉਦੋਂ ਦੇ ਦੇ ਕਪੂਰ ਸਿੰਘ ਦੀ ਹਾਲਤ ਉੱਤੇ ਉਹਨੂੰ ਤਰਸ ਆ ਰਿਹਾ ਸੀ ਕਿਹਨੂੰ ਤਰਸ ਆ ਰਿਹਾ ਸੀ ਲੰਬੜਦਾਰ ਨੂੰ ਅੰਡਰਲਾਈਨ ਕਰੋ ਕਪੂਰ ਸਿੰਘ ਦੀ ਹਾਲਤ ਉੱਤੇ ਕਿਸ ਨੂੰ ਤਰਸ ਆ ਰਿਹਾ ਸੀ ਲੰਬੜਦਾਰ ਟੁੰਡੇ ਲੰਬੜਦਾਰ ਕਿਹਾ ਤੈਨੂੰ ਨਹੀਂ ਪਤਾ ਚਾਚਾ ਦਰਬਾਰੇ ਨੇ ਝੜ ਤਾੜ ਦਿੱਤਾ ਹੁਣ ਚਾਚਾ ਕਿਹਨੂੰ ਕਿਹਾ ਗਿਆ ਲੰਬੜਦਾਰ ਨੂੰ ਇਹ ਵੀ ਦੇਖੋ ਚਾਚਾ ਕਿਹਨੂੰ ਕਹਿੰਦੇ ਲੰਬੜਦਾਰ ਨੂੰ ਵੀ ਅੰਡਰਲਾਈਨ ਕਰੋ ਚਾਚਾ ਕਿਹਨੂੰ ਕਿਹਾ ਗਿਆ ਲੰਬੜਦਾਰ ਉਹਨੇ ਕਿਹਾ ਕਿ ਤੈਨੂੰ ਨਹੀਂ ਪਤਾ ਦਰਬਾਰੇ ਨੇ ਝੜ ਤਾੜ ਦਿੱਤਾ ਉਹ ਚੁੱਪ ਕਰ ਗਿਆ ਲੰਬੜਦਾਰ ਚੁੱਪ ਕਰ ਗਿਆ ਕਿਹੜਾ ਲੱਕੜ ਤੋਂ ਆਪਣੀ ਹੇਠੀ ਕਰਾਵੇ ਭਾਵ ਕਿ ਉਹ ਕਿਉਂ ਆਪਣੀ ਹੇਠੀ ਕਰਾਉਣਾ ਚਾਹੁੰਦਾ ਸੀ ਉਹਦੇ ਕੋਲੋਂ ਦਰਬਾਰੇ ਕੋਲੋਂ ਉਹ ਵੀ ਚੁੱਪ ਕਰ ਗਿਆ ਕਪੂਰ ਸਿੰਘ ਵਿਚਾਰਾ ਫਿਰ ਦੁਖੀ ਹੋ ਗਿਆ ਕੀ ਕਰੇ ਤੇ ਕੀ ਨਾ ਕਰੇ ਇਹ ਬੇਈਮਾਨ ਕਿਸੇ ਪਾਸੇ ਜਾਂ ਕਿਸੇ ਦੀ ਗੱਲ ਮੰਨਦਾ ਹੀ ਨਹੀਂ ਸੀ ਪੱਲਿਓ 400 ਰੁਪਏ ਲਾ ਕੇ ਵੀ ਉਹ ਮੁਫ਼ਤ ਵਿੱਚ ਕੰਧ ਬਣਾ ਕੇ ਦਿਓ ਹੁਣ ਕੰਧ ਬਣਾਉਣ ਦਾ ਖਰਚਾ ਕਿੰਨਾ ਸੀ 400 ਰੁਪਏ ਠੀਕ ਹੈ ਖਰਚਾ ਠੀਕ ਹੈ 400 ਰੁਪਏ ਖਰਚਾ ਸੀ ਕੰਧ ਬਣਾਉਣ ਦਾ ਕਹਿੰਦਾ ਜੇ 400 ਰੁਪਏ ਬੰਦਾ ਬਣਾ ਜਿਹੜਾ ਕੰਧ ਬਣਾ ਵੀ ਦੇਵੇ ਤਾਂ ਉਹਨੂੰ ਮੁਫ਼ਤ ਵਿੱਚ ਕੰਧ ਬਣਾ ਕੇ ਦਿਓ ਤਾਂ ਲੋੜ ਹੈ ਜੇ ਅੱਧ ਮੰਗੋ ਤਾਂ ਲੋੜ ਨਹੀਂ ਭਾਵ ਕਿ ਜੇ ਇਹਨੇ ਮੈਂ ਫ੍ਰੀ ਕੰਧ ਬਣਾ ਲਾ ਪੈਸੇ ਨਾ ਮੰਗਾ ਤੇ ਫਿਰ ਕਹੇਗਾ ਕੰਧ ਦੀ ਮੈਨੂੰ ਲੋੜ ਹੈ ਪਰ ਜਿਹਦੇ ਕੋਲ ਮੈਂ ਅੱਧੇ ਪੈਸੇ ਮੰਗਾ ਫਿਰ ਤੂੰ ਇਹ ਜਵਾਬ ਦੇ ਰਿਹਾ ਮੈਨੂੰ ਲੋੜ ਹੀ ਨਹੀਂ ਹਲੇ ਗਲਤ ਹੈ ਨਾ ਉਹ ਜਾਣਦੇ ਕਿ ਕੰਧ ਤਾਂ ਇਹਨੂੰ ਵੀ ਲੋੜ ਹੈ ਬਣਾਉਣੀ ਪੈਣੀ ਉਹ ਕਹਿੰਦਾ ਇਹਨੂੰ ਪਤਾ ਹੈ ਵੀ ਇਹਨੂੰ ਕਿਸੇ ਨਾ ਕਿਸੇ ਸਮੇਂ ਇਹਨੂੰ ਵੀ ਬਣਾਉਣੀ ਪੈਣੀ ਹੈ ਠੀਕ ਹੈ ਲੋੜ ਤਾਂ ਇਹਨੂੰ ਹੀ ਹੈ ਕਿਉਂ ਐਵੇਂ ਖਮ ਖਾ ਹਾਮੀ ਭਰੇ ਸ਼ਤੀਰ ਉਹਦੇ ਕੋਈ ਲਾਹ ਹੀ ਨਹੀਂ ਸਕਦਾ ਠੀਕ ਹੈ ਉਹ ਕਹਿੰਦਾ ਕਿ ਉਹ ਜਿਹੜੀ ਸ਼ਤੀਰ ਹੈ ਕੰਧ ਉੱਤੇ ਪਏ ਹੋਏ ਆ ਕੋਈ ਸ਼ਤੀਰ ਗਾਰਡਰ ਠੀਕ ਹੈ ਜਿਹਦੇ ਉੱਤੇ ਲੈਂਟਰ ਟਿੱਕਿਆ ਹੁੰਦਾ ਪੂਰੀ ਦੀਵਾਰ ਠੀਕ ਹੈ ਟਿੱਕੇ ਹੁੰਦੇ ਆ ਹਾਂ ਦਰਬਾਰਾ ਸੇ ਹਾਂ ਕਪੂਰ ਸਿੰਘ ਬਿਰ ਬਿਰ ਕਰਨ ਲੱਗਾ ਠੀਕ ਹੈ ਗੁੱਸੇ ਨਾਲ ਬੋਲਣ ਲੱਗਾ ਮੇਰੇ ਹਾਲ ਕੰਨੀ ਦੇਖ ਦੇਖ ਕਿੰਨਾ ਚਿਰ ਹੋ ਗਿਆ ਮੈਨੂੰ ਰੁਲਦੇ ਪਏ ਨੂੰ 8 ਮਹੀਨੇ ਵਿਚਾਰੇ ਨੂੰ ਹੋ ਗਏ ਹੁਣ ਤੂੰ ਐਵੇਂ ਅੜੀਕਾਂ ਨਾ ਡਾ
ਜਿੱਕਣ ਕਹੇਗਾ ਉਸ ਦਿਨ ਆਪਾਂ ਸ਼ੁਰੂ ਕਰ ਲਾਂਗੇ। ਠੀਕ ਹੈ, ਨਿੱਕਾ ਜਿਹਾ ਖੰਗੂਰਾ ਫਿਰ ਸੁਣਿਆ। ਕਿਹਦਾ ਖੰਗੂਰਾ ਸੀ? ਦਾ ਸਰਪੰਚ ਦਾ। ਦਰਬਾਰੇ ਵਿੱਚ ਜਿਵੇਂ ਓਪਰੀ ਹਵਾ ਆ ਗਈ ਹੋਵੇ, ਓਪਰੀ ਹਵਾ ਮਤਲਬ ਦੂਸਰਿਆਂ ਦੀ ਗੱਲਾਂ ਵਿੱਚ ਆ ਜਾਣਾ, ਬਿਨਾਂ ਅੱਖ ਮਿਲਾਏ ਉਹਨੇ ਕੋਰਾ ਆ ਕੇ ਆਖਿਆ, ਮੇਰੇ ਹਾਲ ਕਿਹੜਾ ਚੰਗੇ ਨੇ, ਮੈਂ ਤੇਰੇ ਹਾਲ ਕੰਨੀ ਦੇਖਾ। ਕਹਿੰਦਾ ਮੇਰਾ ਹਾਲ ਕਿਹੜਾ ਚੰਗਾ ਹੈ, ਮੈਂ ਜ਼ਿਆਦਾ ਪੈਸੇ ਵਾਲਾ ਵਾ, ਮੇਰੇ ਕੋਲ ਵੀ ਪੈਸਾ ਹੈ ਨਹੀਂ। ਪਟਵਾਰੀ, ਸਰਪੰਚ ਤੇ ਨੰਬੜਦਾਰ ਤੇ ਹੋਰ ਸਾਰੇ ਚੁੱਪ ਕਰਕੇ ਸੁਣਦੇ ਰਹੇ। ਠੀਕ ਹੈ, ਪਟਵਾਰੀ ਸੀ, ਸਰਪੰਚ ਤੇ ਬਾਕੀ ਜਣੇ ਤੇ ਨੰਬੜਦਾਰ ਸਾਰੇ ਸੁਣਦੇ ਰਹੇ ਉਹਦੀ ਗੱਲਾਂ, ਉਹਨਾਂ ਦੋਨਾਂ ਦੀਆਂ। ਕਪੂਰ ਸਿੰਘ ਨੇ ਹੋਰ ਪੁੱਛ ਕੇ, ਹੋਰ ਪਿਆਰ ਦੇ ਨਾਲ ਪੁਚਕਾਰ ਕੇ ਕਿਹਾ, ਦੋ ਡਿੱਟ ਦੀ ਨਾ ਸਹੀ, ਇੱਕ ਹਿੱਟ ਦੀ ਕਰ ਲੈ। ਭਾਵ ਕੀ? ਇੱਟਾਂ ਇੱਕ, ਕਿੰਨੀ ਜੋੜੀ ਬਣਦੀ ਸੀ? ਡੇਢ ਡੇਢ ਹਿੱਟ। ਉਹ ਕਹਿੰਦਾ ਚਲੋ ਤੂੰ ਇੱਕ ਹਿੱਟ ਦਾ ਹੀ ਖਰਚਾ ਦੇ ਲਈ, ਇੱਕ ਹਿੱਟ ਦਾ ਖਰਚਾ। ਕਿੰਨੀ ਹਿੱਟ ਦਾ? ਇੱਕ ਹਿੱਟ ਦਾ ਖਰਚਾ ਦੇਣ ਲਈ ਕਿਹਾ ਕਿਹਨੂੰ? ਦਰਬਾਰੇ ਨੂੰ। ਇੱਟ ਕਿੰਨੀ ਲੱਗਣੀ ਸੀ? ਡੇਢ ਇੰਟ, ਡੇਢ ਡੇਢ ਇੰਟ ਲੱਗਣੀ ਸੀ। ਡੇਢ ਡੇਢ ਇੰਟ ਮਤਲਬ ਇੱਟ ਲਾ ਕੇ 40 ਫੁੱਟ ਲੰਬੀ ਦੀਵਾਰ ਬਣਨੀ ਸੀ। ਉਹ ਕਹਿੰਦਾ ਚੱਲ ਇੱਕ ਇੱਟ ਦਾ ਖਰਚਾ ਤੂੰ ਦੇ ਰਹੇ ਅੱਧਾ, ਤੇ ਅੱਧੀ ਇੱਟ ਦਾ ਤੂੰ ਨਾ ਦੇ। ਡੇਢ ਡੇਢ ਇੰਟ ਲੱਗਣੀ ਹੈ, ਇੱਕ ਇੱਕ ਇੱਟ ਦਾ ਤੂੰ ਖਰਚਾ ਦੇ ਦੇ। ਠੀਕ ਹੈ, ਅੱਧੀ ਇੱਟ ਦਾ ਨਾ ਦੇ, ਇਹ ਘੱਟ ਮਤਲਬ ਘੱਟ ਖਰਚਾ ਦੇ ਦੇ। ਵੀ ਅੰਡਰਲਾਈਨ ਕਹਿੰਦਾ ਇੱਕ ਇੱਟ ਦਾ ਖਰਚਾ ਦੇ, ਪਰ ਫਿਰ ਵੀ ਨਾ ਮੰਨਿਆ। ਫਿਰ ਉਹਨੇ ਕੀ ਕਿਹਾ, ਚਲੋ ਤੂੰ ਮੈਂ ਤੈਨੂੰ ਮਜ਼ਦੂਰੀ ਦੇ ਪੈਸੇ ਛੱਡ ਦਿੰਦਾ ਵਾਂ। ਠੀਕ ਹੈ, ਜਿਹੜੀ ਮਜ਼ਦੂਰੀ ਲੱਗਣੀ ਹੈ ਉਹ ਤੈਨੂੰ ਮੈਂ ਛੱਡ ਦਿੰਦਾ ਵਾਂ। ਹੁਣ ਮਜ਼ਦੂਰੀ ਕਿੰਨੀ ਲੱਗਣੀ ਸੀ? 80 ਤੋਂ 82 ਰੁਪਏ। ਠੀਕ ਹੈ, ਦੂ ਡੇਢ ਨਾ ਸੀ, ਇੱਕ ਇੱਟ ਦੀ ਕਰ ਲੈ। ਪਤਾ ਚੱਲ ਗਿਆ ਬੇਟਾ, ਚੱਲ ਤੂੰ ਇੱਟਾਂ ਦਾ ਹੀ ਅੱਧ ਦੇ ਦੇ, ਮਜ਼ਦੂਰੀ ਨਾ ਦੇ। ਉਹਨੇ ਹੋਰ ਕਾਬ ਕਾਦੀ ਮਤਲਬ ਹੋਰ ਪਿਆਰ ਦੇ ਨਾਲ ਕਿਹਾ, ਪਰ ਦਰਬਾਰਾ ਇੱਕੋ ਆਟੇ ਦਾ ਸ਼ੀਰ ਸੀ, ਭਾਵ ਆਪਣੀ ਗੱਲ ਤੇ ਟਸ ਤੋਂ ਮਸ ਨਾ ਹੋਇਆ, ਹੋਰ ਵਿਗੜ ਕੇ ਬੋਲਿਆ। ਜਦ ਮੈਂ ਕਿਹਾ ਮੈਨੂੰ ਨਹੀਂ ਲੋੜ ਤੇ ਨਹੀਂ ਲੋੜ, ਗੁੱਸੇ ਨਾਲ ਹੋਰ ਬੋਲਿਆ। ਠੀਕ ਹੈ, ਠਰਮੇ ਨਾਲ ਉਹਨੇ ਕੀ ਹੈ, ਉਹਨੇ ਹੋਰ ਵੀ ਠਰਮੇ ਨਾਲ ਕਿਹਾ ਕਪੂਰ ਸਿੰਘ ਨੇ, ਪਰ ਤੇਰੀ ਰਜ਼ਾਮੰਦੀ ਬਿਨਾਂ ਮੈਂ ਕੰਨ ਨੂੰ ਕਿਵੇਂ ਛੇੜਾਂ, ਕੰਨ ਨੂੰ ਕਿਵੇਂ ਸ਼ੁਰੂ ਕਰਾਂ ਜੇ ਤੂੰ ਰਜ਼ਾਮੰਦੀ ਨਹੀਂ ਦੇਗਾ। ਠੀਕ ਹੈ, ਨਹੀਂ ਤਾਂ ਕੰਧ ਕਿਵੇਂ ਸ਼ੁਰੂ ਕਰੇਗਾ? ਮੈਂ ਤਾਂ ਸਰਦਾਰ ਜੀ ਅੱਗ ਨਹੀਂ ਲਾਉਣ ਜਾਂਦਾ ਕੰਧ ਨੂੰ, ਤੂੰ ਕਹਿੰਦਾ ਕੋਲ ਖੜ, ਮੈਂ ਚੱਟੀ ਪਈ ਹੈ। ਯਾਨੀ ਕਿ ਉਹ ਲੜਾਈ ਤੇ ਗੱਲ ਪਹੁੰਚ ਗਈ। ਠੀਕ, ਉਹਨੇ ਕੀ ਕਿਹਾ, ਮੈਂ ਤਾਂ ਸਰਦਾਰ ਜੀ ਅੱਗ ਨਹੀਂ ਲੈਣ, ਭਾਵ ਕਿ ਮੈਨੂੰ ਨੀ ਕੰਧ ਕੁੰਧ ਦੀ ਲੋੜ ਨਾ ਪਈ ਵਿੱਚੋਂ ਕੀ ਕਿਸੇ ਨੇ ਦਰਬਾਰੇ ਦੀ ਗੱਲ ਤੋਂ ਆਖਿਆ, ਆ ਤਾਂ ਬੇਜੇ ਹੈ, ਆ ਤਾਂ ਬੇਜੇ ਮਤਲਬ ਇਹ ਤਾਂ ਗਲਤ ਗੱਲ ਕਰ ਰਿਹਾ। ਠੀਕ ਹੈ, ਜਦੋਂ ਦਰਬਾਰਾ ਇੰਨੀ ਗੱਲ ਕਰ ਰਿਹਾ ਸੀ, ਮੈਨੂੰ ਨੀ ਲੋੜ, ਤਾਂ ਕਿਸੇ ਨੇ ਆਖਿਆ ਤੇ ਜੋ ਤੂੰ ਕਹਿ ਰਿਹਾ ਉਹ ਗਲਤ ਹੈ। ਹੁਣ ਤਾਂ ਕਪੂਰ ਨੂੰ ਵੀ ਅੱਗ ਲੱਗ ਗਈ। ਕਿਉਂ ਅੱਗ ਲੱਗੀ? ਉਹ ਚਾਰਾ ਇੰਨਾ ਪਹਿਲਾਂ ਉਹਨੇ ਕਿਹਾ ਕਿ ਤੂੰ ਜਦੋਂ ਤੂੰ ਕਹੇਗਾ ਮੈਂ ਉਦੋਂ ਤੂੰ ਮੈਂ ਬਣਾ ਲਵਾਂਗਾ। ਫਿਰ ਉਹਨੇ ਵਿਚਾਰੇ ਨੇ ਕਿਹਾ ਕਿ ਜਿਹੜਾ ਕਿ ਤੂੰ ਖਰਚਾ ਥੋੜਾ ਦੇ ਦੇ, ਫਿਰ ਵੀ ਨਾ ਮੰਨਿਆ। ਫਿਰ ਉਹਨੇ ਕਿਹਾ ਚਲੋ ਡੇਢ ਇੰਟ ਦਾ ਨਹੀਂ, ਇੱਕ ਇੰਟ ਦਾ ਦੇ ਦੇ, ਤਾਂ ਵੀ ਨਾ ਮੰਨਿਆ। ਫਿਰ ਉਹਨੇ ਵਿਚਾਰੇ ਨੇ ਕਿਹਾ ਕਿ ਮਜ਼ਦੂਰੀ ਵੀ ਨਾ ਦੇ। ਠੀਕ ਹੈ, ਇੱਟਾਂ ਸੀਮਟ ਦੇ ਪੈਸੇ ਦੇ ਰਹੇ ਅੱਧੋ ਅੱਧ, ਫਿਰ ਵੀ ਨਾ ਮੰਨਿਆ। ਹੁਣ ਗੁੱਸਾ ਤਾਂ ਅਗਲੇ ਨੂੰ ਚੜਨਾ ਹੀ ਸੀ, ਕਦ ਤੱਕ ਸਬਰ ਕਰਦਾ? ਸਬਰ ਦਾ ਬਾਣਾ ਤਾਂ ਇੱਟਾਂ ਟੁੱਟਣਾ ਹੀ ਸੀ। ਇਹਨੇ ਕਹਿੰਦੇ ਨੇ ਸ਼੍ਰੀ, ਇਹਨੂੰ ਕਹਿੰਦੇ ਨੇ ਸ਼੍ਰੀ, ਉਹਦੇ ਦਿਲ ਵਿੱਚ ਆਖਿਆ ਬੰਦਾ ਕਿੱਥੋਂ ਤੱਕ ਸਬਰ ਦਾ ਘੁੱਟ ਭਰੇ। ਤਾਂ ਵੀ ਹੁਣ ਤੱਤ ਨੂੰ ਮਾਰ ਕੇ ਪਰ ਥੋੜਾ ਤੇਜ਼ ਹੋ ਕੇ ਬੋਲਿਆ, ਜੇ ਮੈਂ ਬਣਾ ਲਾ ਤੂੰ ਸ਼ਤੀਰ ਤਾਂ ਨੀ ਧਰੇਗਾ ਮੇਰੀ ਕੰਧ ਉੱਤੇ? ਹੁਣ ਉਹਨੇ ਕਪੂਰ ਸਿੰਘ ਨੇ ਕਿਹਾ, ਠੀਕ ਹੈ ਚਲੋ ਮੈਂ ਕੰਧ ਬਣਾ ਲੈਂਦਾ ਵਾ, ਪੈਸੇ ਮੈਂ ਖਰਚ ਲਵਾਂਗਾ, ਪਰ ਤੂੰ ਮੇਰੀ ਕੰਧ ਉੱਤੇ ਆਪਣੇ ਸ਼ਤੀਰ ਤਾਂ ਨੀ ਧਰੇਗਾ? ਫਿਰ ਉਹ ਗੁੱਸਾ ਚੜ੍ਹਿਆ ਹੁੰਦਾ, ਕਿਉਂ ਨੀ ਚੜਾਂਗਾ ਸ਼ਤੀਰ? ਉਹਨੇ ਕਿਹਾ ਕੰਧ ਮੇਰੀ ਵੀ ਹੈ, ਮੈਂ ਕਿਉਂ ਗਾਰਡਰ ਜੇ ਪਾਏ ਹੁੰਦੇ ਨਾ ਉੱਪਰ ਸਪੋਰਟ ਦਿੱਤੀ ਹੁੰਦੀ ਜਿਹੜੇ। ਠੀਕ ਹੈ, ਉਹ ਕਹਿੰਦਾ ਕੰਧ ਤਾਂ ਸਾਡੀ ਸਾਂਝੀ, ਮੈਂ ਕਿਉਂ ਕਰਾਂਗਾ, ਮੈਨੂੰ ਰੋਕ ਕੇ ਦਿਖਾ ਦੂੰ। ਉਹਨੇ ਜਦ ਕਿਹਾ ਤੂੰ ਕੰਧ ਦੇ ਪੈਸੇ ਖਰਚਣ ਨੂੰ ਤਿਆਰ ਨਹੀਂ, ਕੰਧ ਬਣਾਉਣ ਨੂੰ ਤਿਆਰ ਨਹੀਂ, ਮਜ਼ਦੂਰੀ ਦੇਣ ਨੂੰ ਤਿਆਰ ਨਹੀਂ, ਜੇ ਮੈਂ ਕੰਧ ਕਹਿ ਰਿਹਾ ਮੈਂ ਆਪੇ ਪੈਸੇ ਨਾ ਬਣਾਉਣਾ, ਫਿਰ ਤੂੰ ਕਿਉਂ ਸ਼ਤੀਰ ਚੜੇਗਾ ਉਹ ਮੇਰੀ ਕੰਧ ਉੱਤੇ? ਠੀਕ ਹੈ, ਉਹ ਵੀ ਗਲਤ ਹੈ। ਫਿਰ ਉਹ ਗੁੱਸੇ ਨਾਲ ਕਹਿੰਦਾ ਕੰਧ ਤਾਂ ਮੇਰੀ ਵੀ ਹੈ, ਮੈਂ ਮਾਲਕ ਹਾਂ, ਤੇਰੇ ਇਕੱਲੇ ਦੀ ਇਹ ਕੰਧ ਮੇਰੀ ਨੀ, ਤੂੰ ਬਹੁਤਾ ਮਾਲਕ ਹੈ। ਠੀਕ ਹੈ, ਜੇ ਪੱਖੇ ਨਾ ਕਪੂਰ ਸਿੰਘ ਤਾਂ ਕੀ ਕਰੇ, ਪੱਖੇ ਨਾਲ ਗੁੱਸਾ ਚੜੇ ਤਾਂ ਹੋਰ ਕੀ ਕਰੇ। ਦਰਬਾਰੀ ਨੇ ਉਲਟੀ ਹੋਰ ਤੜੀ ਮਾਰੀ, ਮੈਂ ਤਾਂ ਸਰਦਾਰ ਜੀ ਤੇਰੇ ਉੱਤੇ ਅਰਜ਼ੀ ਦੇਣੀ ਹੈ, ਤੂੰ ਭਾਲਦਾ ਅੱਧ, ਤੇਰਾ ਕੋਠਾ ਢਹਿ ਨਾਲ ਕੰਧ ਨੰਗੀ ਹੋ ਗਈ। ਉਹ ਕਹਿੰਦਾ ਤੇਰਾ ਕੋਠਾ ਢਹਿ ਤੇ ਮੇਰੀ ਕੰਧ ਵੀ ਡਿੱਗ ਪਈ ਨਾ। ਠੀਕ ਹੈ, ਹੁਣ ਉਹਨੇ ਕੀ ਉੱਤੇ ਗੱਲ ਲਿਆਂਦੀ ਤੇ ਕਪੂਰ ਸਿੰਘ ਤੇ। ਠੀਕ ਹੈ, ਜਦ ਕਿ ਮਕਾਨ ਦਾ ਢਿਆ ਸੀ ਬਾਰਿਸ਼ ਕਰਕੇ, ਉਹਦਾ ਤਾਂ ਜ਼ਿਆਦਾ ਕੋਈ ਰੋਲ ਹੀ ਨਹੀਂ ਉਹਨੇ ਥੋੜੀ ਢਾਇਆ। ਠੀਕ ਹੈ, ਉਹਨੇ ਅੱਗੋਂ ਕੀ ਗੁੱਸੇ ਨਾਲ ਕਿਹਾ ਕਿ ਸਰਦਾਰ ਜੀ, ਠੀਕ ਹੈ ਮੈਂ ਤੇਰੇ ਖਿਲਾਫ਼ ਪੁਲਿਸ ਅਰਜ਼ੀ ਦੇਣੀ ਹੈ। ਠੀਕ ਹੈ, ਤੂੰ ਪਾਲਦਾ ਅੱਧ, ਠੀਕ ਹੈ ਤੇਰਾ ਕੋਠਾ ਢਹਿ ਨਾਲ ਕੰਧ ਹੋ ਗਈ ਨੰਗੀ। ਠੀਕ ਹੈ, ਉਹਨੇ ਕਿਹਾ ਮੇਰੀ, ਜੇ ਮੀਹਾਂ ਵੀ ਨੰਗੀ ਕੰਧ ਮੇਰਾ ਕੋਠਾ ਲੈ ਗਈ ਤਾਂ ਕੌਣ ਜ਼ਿੰਮੇਵਾਰ? ਕਹਿੰਦਾ ਜੇ ਹੋਰ ਬਾਰਿਸ਼ਾਂ ਆ ਗਈਆਂ ਤੇ ਮੇਰਾ ਕੋਠਾ ਡਿੱਗ ਪਿਆ।
ਫਿਰ ਕੌਣ ਜ਼ਿੰਮੇਵਾਰ ਹੈ? ਉਹਨੂੰ ਕਿੰਨਾ ਗੁੱਸੇ ਨਾਲ ਬੋਲ ਰਿਹਾ, ਪਰ ਉਹ ਤਾਂ ਵਿਚਾਰਾ ਕਹਿ ਰਿਹਾ ਤੂੰ ਬਣਾ ਲੈ, ਤੈਨੂੰ ਵੀ ਲੋੜ ਹੈ, ਠੀਕ ਹੈ, ਤਿਆਰ ਤਾਂ ਉਹੀ ਨਹੀਂ ਹੈ। ਹੁਣ ਤਾਂ ਕਪੂਰ ਸਿੰਘ ਹੋਰ ਵੀ ਭੜਕ ਪਿਆ, ਤੂੰ ਲਾ ਲਈ ਜਿਹੜਾ ਜ਼ੋਰ ਲਾਣਾ ਹੈ, ਮੈਂ ਜਾਣਦਾ ਜਿਹੜਾ ਵਕੀਲ ਤੇਰੇ ਅੰਦਰ ਬੋਲਦਾ। ਕੌਣ ਵਕੀਲ ਬੋਲਦਾ ਹੈ? ਸਰਪੰਚ। ਇਹ ਵੀ ਅੰਡਰਲਾਈਨ ਕਰੋ, ਠੀਕ ਹੈ, ਕਿਹੜੇ ਵਕੀਲ ਦੀ ਗੱਲ ਕੀਤੀ ਗਈ ਹੈ? ਧੰਮੇ ਸਰਪੰਚ ਦੀ, ਠੀਕ ਹੈ। ਉਹਨੇ ਨਹੀਂ ਲੰਬਰ ਦਾ ਟੁੰਡਾ ਹੈ, ਲੰਬਰ ਦਾ ਜਿਹੜਾ ਕਿ ਦੋ ਹੈ ਤੇ ਸਰਪੰਚ ਦਾ ਨਾਮ ਧੰਮਾ। ਅਰਜੀ ਦਿਓ ਇਹ ਨਗੋਰਾ ਮੇਰੇ ਉੱਤੇ, ਠੀਕ ਹੈ, ਨਗੋਰਾ ਜਦੋਂ ਕੱਖ ਨਾ ਹੋਵੇ। ਹੁਣ ਗਿਣ ਕੇ ਲਈ ਤੂੰ ਰਜ਼ਾਨਾ ਮੇਰੇ ਕੋਲ ਹਵੇਲੀ ਦਾ, ਚੱਲ ਮੈਂ ਢਾਉਣਾ ਕੰਨ। ਹਾਂ ਢਾ ਤੂੰ ਮੈਨੂੰ, ਠੀਕ ਹੈ। ਕਹਿੰਦਾ ਤੂੰ ਬਣਾ ਕੰਨ, ਉਹ ਕਹਿੰਦਾ ਮੈਂ ਤੂੰ ਬਣਾ ਕੇ ਦਿਖਾ। ਲੜਾਈ ਤੇ ਪਹੁੰਚ ਗਈ ਨਾ ਗੱਲ। ਦਰਬਾਰਾ ਭਾਵੇਂ ਕਪੂਰ ਸਿੰਘ ਤੋਂ ਛੋਟਾ ਸੀ, ਇੰਡਰਲਾਈਨ ਕਰੋ, ਠੀਕ ਹੈ। ਦਰਬਾਰਾ ਕੀ ਸੀ? ਕਪੂਰ ਸਿੰਘ ਤੋਂ ਛੋਟਾ ਸੀ, ਜਾਂ ਛੋਟਾ ਕੌਣ ਸੀ, ਦਰਬਾਰਾ ਜਾਂ ਕਪੂਰ ਸਿੰਘ? ਦਰਬਾਰਾ, ਠੀਕ ਹੈ, ਦਰਬਾਰਾ ਕਪੂਰ ਸਿੰਘ ਤੋਂ ਛੋਟਾ ਸੀ ਉਮਰ ਦੇ ਵਿੱਚ। ਸਰੀਰ ਵਿੱਚ ਲਿੱਸਾ, ਭਾਵ ਕਿ ਦਰਬਾਰੇ ਦਾ ਜਿਹੜਾ ਸਰੀਰ ਸੀ ਕਮਜ਼ੋਰ ਜਿਹਾ ਸੀ, ਵੀਕ ਜਿਹਾ ਸੀ। ਵੀ ਇੰਡਰਲਾਈਨ ਕਰ ਲਓ ਬੇਟਾ। ਦਰਬਾਰੇ ਦਾ ਸਰੀਰ ਕੀ ਸੀ? ਲਿੱਸਾ ਜਿਹਾ, ਕਮਜ਼ੋਰ ਜਿਹਾ, ਤੇ ਕਦੇ ਉਹਦੇ ਉਸ ਸਮੇਂ ਇਹ ਬੋਲਿਆ ਵੀ ਨਹੀਂ। ਪਹਿਲਾਂ ਅੱਜ ਤੋਂ ਪਹਿਲਾਂ ਬੇਟਾ ਦਰਬਾਰਾ ਕਦੇ ਬੋਲਿਆ ਵੀ ਨਹੀਂ ਸੀ, ਠੀਕ ਹੈ। ਪਹਿਲਾਂ ਨਹੀਂ ਕਦੇ ਅੱਜ ਤੋਂ ਭਾਈ ਲੜਾਈ ਹੋਈ, ਕਿਉਂਕਿ ਸਿਰਫ ਸਰਪੰਚ ਨੇ ਭੜਕਾਇਆ ਸੀ, ਉਹਦੇ ਭੜਕਾਉਣ ਦੇ ਨਾਲ ਹੀ ਇੰਨੀ ਲੜਾਈ ਵਧੀ ਸੀ। ਨੇੜੇ ਹੀ ਸੀ ਦੋਵੇਂ ਉਂਝ ਪੈਂਦੇ ਕਿ ਟੁੰਡੇ ਲੰਬਾ ਦਾ ਨੇ ਚੱਟ ਉੱਠ ਕੇ ਦਰਬਾਰੇ ਨੂੰ ਡੱਕ ਦਿੱਤਾ, ਅੰਦਰ ਕਮਰੇ ਚ ਲੈ ਗਿਆ ਵੀ ਕਿਉਂ ਐਵੇਂ ਲੜਾਈ ਕਰ ਰਹੇ ਹੋ, ਤੇ ਕਪੂਰ ਸਿੰਘ ਨੂੰ ਚਲੇ ਜਾਣ ਲਈ ਕਿਹਾ, ਸਿਆਣਾ ਦਿੱਤੀ। ਕਿਸ ਨੇ ਕਿਹਾ ਵੀ ਅੰਡਰਲਾਈਨ ਕਰੋ? ਲੰਬੜਦਾਰ ਨੇ, ਠੀਕ ਹੈ। ਦਰਬਾਰੇ ਨੂੰ ਜਾਂ ਕਪੂਰ ਸਿੰਘ ਨੂੰ ਕਿਸ ਨੂੰ ਚਲੇ ਜਾਣ ਦੀ ਕਿਹਾ? ਲੰਬੜਦਾਰ ਨੇ ਕਿਹਾ ਸੀ। ਕਪੂਰ ਸਿੰਘ ਉੱਥੇ ਉੱਥੋਂ ਤੁਰ ਪਿਆ, ਠੀਕ ਹੈ। ਮਖਾ ਚੱਲ ਤਾਂ ਸਹੀ, ਮੈਂ ਢਾਨਾ ਤੂੰ ਢਾਈ, ਠੀਕ ਹੈ, ਠੀਕ ਹੈ। ਉਹਨੇ ਕਿਹਾ ਤੂੰ ਹਟਾ ਕੇ ਦਿਖਾ। ਕਿਹਨੇ ਕਿਹਾ? ਕਪੂਰ ਸਿੰਘ ਨੇ ਕਿਹਾ ਦਰਬਾਰੇ ਨੂੰ, ਤੂੰ ਹਟਾ ਕੇ ਦਿਖਾ ਕੰਧ, ਦੇਖੀ ਨਾਲੇ ਹੁਣ ਕੰਨ ਬੰਦੀ ਵੀ ਕਿਵੇਂ ਹੈ, ਠੀਕ ਹੈ। ਉਹਨੇ ਦਰਬਾਰੇ ਨੇ ਕਿਹਾ ਤੂੰ ਬਣਾ ਕੇ ਦਿਖਾ ਕੰਨ, ਨਾਲੇ ਨਾ ਦਈ ਖਾ ਭਲਾ ਤੂੰ ਅੱਧ, ਕਿੱਦਾਂ ਨਾ, ਕਿੰਨੀ ਕਿਹਾ ਦਰਬਾਰੇ ਨੇ, ਤੂੰ ਮੈਨੂੰ ਅੱਧ ਕਿੱਦਾਂ ਨੀ ਦਿੰਦਾ, ਠੀਕ ਹੈ। ਪਟਵਾਰ ਖਾਣੇ ਦਾ ਬੂਹਾ ਲੰਘਦਿਆ ਉਹ ਕਹਿ ਰਿਹਾ ਸੀ, ਮਤਲਬ ਉੱਥੇ ਖੜੇ ਸੀ ਨਾ ਉੱਥੇ ਅੰਦਰ ਹੀ। ਸਾਰਾ ਪਿੰਡ ਦਰਬਾਰੇ ਨੂੰ ਕੋਸਣ ਲੱਗਾ ਕਿ ਉਹਨੇ ਬੜੀ ਮਾੜੀ ਕੀਤੀ ਹੈ। ਸਾਰਾ ਪਿੰਡ ਕਿਹਨੂੰ ਕੋਸਣ ਲੱਗਾ? ਦਰਬਾਰੇ ਨੂੰ, ਕਿ ਉਹ ਜਿਹੜੀ ਕੀ ਹੈ ਉਹ ਬਹੁਤ ਗਲਤ ਕਰ ਰਿਹਾ, ਉਹ ਮਾੜੀ ਗੱਲ ਕਰ ਰਿਹਾ, ਠੀਕ ਹੈ, ਬਹੁਤ ਮਾੜੀ ਗੱਲ ਹੈ ਦਰਬਾਰੇ ਖਾਤਰ। ਕਿਸੇ ਲੋੜ ਤਾਂ ਬੰਦੇ ਨੂੰ ਮੰਨਣਾ ਚਾਹੀਦਾ, ਭਾਵ ਕਿ ਕੋਈ ਗੱਲ ਤਾਂ ਤੂੰ ਮੰਨ ਜਾ, ਕਿਸੇ ਆਖੇ ਤਾਂ ਲੱਗ ਜਾ। ਕਪੂਰ ਸਿੰਘ ਦੁਚਿੱਤੀ ਚ ਪੈ ਗਿਆ ਵੀ ਹੁਣ ਵਿਚਾਰਾ ਕਰੇ ਕਿ ਨਾ ਕਰੇ, ਕੰਧ ਬਣਾਵੇ ਕਿ ਨਾ ਬਣਾਵੇ, ਮਕਾਨ ਸ਼ੁਰੂ ਕਰੇ ਕਿ ਨਾ ਕਰੇ, ਕਿ ਇਹ ਤਾਂ ਬਿਲਕੁਲ ਮੰਨ ਨਹੀਂ ਰਿਹਾ, ਠੀਕ ਹੈ। ਇਸ ਤੋਂ ਚੰਗਾ ਕਹਿੰਦਾ ਵਿਚਾਰਾ, ਕਹਿੰਦਾ ਮੈਂ ਪਿੰਡ ਤੋਂ ਬਾਹਰ ਹੀ ਚਲਾ ਜਾਵਾਂ, ਬਣਾਵਾਂ ਹੀ ਨਾ ਮਕਾਨ, ਨਾ ਦੁਖੀ ਹੋ ਗਿਆ। ਕੰਧ ਬੰਦੀ ਦਿਸਦੀ ਨਹੀਂ, ਅੱਧੀ ਵੰਡ ਕੇ ਬਣਾਉਣਾ ਤਾਂ ਠੋਕਰਾ ਕਰਨ ਵਿੱਚ ਉਹ ਗੱਲ ਨਹੀਂ, ਠੀਕ ਹੈ ਜੀ। ਅੱਧੀ ਭਾਵ ਕਿ ਪੌਣੀ ਇੰਚੀ ਦਵਾ, ਡੇਢ ਇੰਚ ਚੌੜੀ ਸੀ ਨਾ, ਪੌਣੀ ਪੌਣੀ ਆ ਗਈ ਨਾ, ਕਿਉਂਕਿ ਪੌਣੀ ਇੰਚ ਬੇਟਾ ਚੌੜੀ ਖਾਂਦੇ ਕਦੀ ਲੈਂਟਾਂ ਨਹੀਂ ਪੈਂਦੇ, ਠੀਕ ਹੈ, ਪੌਣੀ ਇੰਚ ਰਹੇ ਨਹੀਂ ਸੀ ਨਾ। ਕਹਿੰਦਾ ਜੇ ਮੈਂ ਅੱਧ ਇਹਨੂੰ ਦੇ ਦਾ, ਆਪਣੀ ਅੱਧੀ ਦੀਵਾਰ ਬਣਾ ਲਵਾਂ, ਪੌਣੀ ਪੌਣੀ ਇੱਟ ਦੀ ਦੀਵਾਰ ਬਣਾ ਲਾ, ਤੇ ਮਕਾਨ ਉਹਨਾਂ ਪੱਕਾ ਬਣਨਾ ਹੀ ਨਹੀਂ, ਲੈਂਟਰ ਕਦੀ ਵੀ ਪੌਣੀ ਇੱਟ ਦੇ ਬਣਦੇ ਨਹੀਂ ਸੀ, ਠੀਕ ਹੈ। ਜਿਵੇਂ ਕਹਿੰਦਾ ਅੱਧੀ ਬਣਾ ਲਵਾਂ, ਅੱਧੀ ਵੰਡ ਕੇ ਬਣਾਉਣਾ ਤਾਂ ਠੋਕਰਾ ਕਰਨ ਵੀ ਉਹ ਗੱਲ ਨੀ, ਠੀਕ ਹੈ, ਵਧੀਆ ਨਹੀਂ ਬਣੇਗੀ। ਚਾਰ ਚ ਫਿਰ ਉਹ ਪੱਕਾ, ਕਹਿੰਦਾ ਚਾਰੇ ਪਾਸੋਂ ਮੇਰਾ ਸੋਹਣਾ ਜਿਹਾ ਮਕਾਨ ਬਣ ਜਾਵੇ, ਪੱਕਾ ਬਣੇ, ਸੋਹਣਾ ਬਣੇ, ਠੀਕ ਹੈ। ਟੱਲੀ ਵਰਗਾ ਚਕੋਰ, ਇਹ ਵੀ ਅੰਡਰਲਾਈਨ ਕਰੋ, ਘਰ ਕਿਹਦੇ ਵਰਗਾ ਸ਼ਕਲ ਬਣਾਉਣੀ ਸੀ ਉਹਨਾਂ, ਟੱਲੀ ਵਰਗੇ ਚਕੋਰ ਕਰਦੀ, ਇਹ ਵੀ ਅੰਡਰਲਾਈਨ ਕਰੋ ਬੇਟਾ। ਅਖੀਰ ਉਹਨੇ ਫੈਸਲਾ ਕੀਤਾ ਕਿ ਉਹ ਕੰਮ ਸ਼ੁਰੂ ਕਰੇ। ਜਦ ਕੰਧ ਉੱਤੇ ਗੱਲ ਆਈ, ਕਹਿੰਦਾ ਚਲੋ ਦੇਖ ਲਾਂਗੇ, ਸ਼ੁਰੂ ਤੇ ਕਰਾਂ, ਠੀਕ ਹੈ, ਜਦ ਕੰਧ ਬਾਕੀ ਤਾਂ ਮਕਾਨ ਬਣਾਵਾਂ, ਜਦੋਂ ਕੰਧ ਉੱਤੇ ਗੱਲ ਆਏਗੀ ਤਾਂ ਦੇਖੀ ਜਾਓ, ਕੋਈ ਨਾ ਕੋਈ ਕਹਿੰਦਾ ਆਪੇ ਰਾਹ ਨਿਕਲ ਜਾਓ। ਅੜਿਆ ਤਾਂ ਕਿਸੇ ਦਾ ਵੀ ਕੁਝ ਰਹਿੰਦਾ ਨਹੀਂ, ਪੱਕੀ ਬਣ ਗਈ ਤਾਂ ਚੰਗਾ, ਨਹੀਂ ਠੋਕਰਾ ਕਰਕੇ ਉੱਤੇ ਪਾਸ ਵੱਲੀਆਂ ਪਾ ਦਿਆ। ਕਹਿੰਦੇ ਚਲੋ ਠੀਕ ਹੈ, ਜੇ ਪੱਕੀ ਬਣ ਗਈ ਹੈ, ਮਰ ਗਿਆ ਠੀਕ ਹੈ, ਨਹੀਂ ਤੇ ਕੱਚੀ ਦੀਵਾਰ ਹੀ ਰਹਿਣ ਦਿਆ ਗਾ, ਠੀਕ ਹੈ। ਇੱਕ ਪਾਸਾ ਜਾਣੋ ਕੱਚਾ ਰਹਿ ਗਿਆ, ਹੋਰ ਕੀਤਾ ਵੀ ਕੀ ਜਾਵੇ, ਕਹਿੰਦਾ ਆਪਣੇ ਆਪ ਨਾਲ ਗੱਲਾਂ ਕਰ ਰਿਹਾ ਨਾ। ਲੋਕ ਤਾਂ ਕਹਿੰਦੇ ਸਨ ਕਿ ਡਿਪਟੀ ਦੀ ਅਰਜ਼ੀ ਮਾਰਿਆ, ਡਿਪਟੀ ਭਾਵ ਕਿ ਡਿਪਟੀ ਕਮਿਸ਼ਨ ਨੇ ਜਾਇਆ, ਉੱਥੋਂ ਉਹਨਾਂ ਕੋਲ ਪਰਮਿਸ਼ਨ ਲਿਆ ਕਿ ਦਰਬਾਰੇ ਨੂੰ ਕਹਿਣ ਦੀ ਲੋੜ ਹੀ ਨਹੀਂ, ਠੀਕ ਹੈ, ਉੱਥੋਂ ਜੇ ਤੁਹਾਨੂੰ ਪਰਮਿਸ਼ਨ ਮਿਲ ਗਈ ਡਿਪਟੀ ਦੇ, ਅੰਡਰਲਾਈਨ ਕਰੋ, ਕਿੱਥੋਂ ਪਰਮਿਸ਼ਨ ਲੈਣ ਲਈ ਗਿਆ ਸੀ? ਡਿਪਟੀ ਤੋਂ, ਵੀ ਜੇ ਤੈਨੂੰ ਉੱਥੋਂ ਪਰਮਿਸ਼ਨ ਮਿਲ ਗਈ ਫਿਰ ਦਰਬਾਰਾ ਕੁਛ ਕਰ ਹੀ ਨਹੀਂ ਸਕਦਾ, ਠੀਕ ਹੈ, ਪਰ ਉੱਥੇ ਵੀ ਨਾ ਗਿਆ। ਜੇਠ ਹਾੜ ਦੇ ਖੁੱਲੇ ਦਿਨ ਲੰਘਦੇ, ਜੇਠ ਹਾੜ ਬੇਟਾ ਗਰਮੀਆਂ ਦਿਨ ਹੁੰਦੇ, ਜਦੋਂ ਦਿਨ ਵੱਡੇ ਹੁੰਦੇ ਰਾਤਾਂ ਛੋਟੀਆਂ ਹੁੰਦੇ, ਕਿਉਂਕਿ ਜਦੋਂ ਵੀ ਆਪਾਂ ਮਕਾਨ ਬਣਾਉਂਦੇ ਨਾ ਘਰ ਦੇ ਵਿੱਚ ਕੋਈ ਕੰਮ ਕਰਾਉਣਾ, ਉਹਦੇ ਗਰਮੀਆਂ ਦੇ ਦਿਨਾਂ ਵਿੱਚ ਹੀ ਕਰਾਈਦਾ, ਕਿਉਂਕਿ ਸਰਦੀਆਂ ਦੇ ਦਿਨਾਂ ਵਿੱਚ ਬੇਟਾ ਰਾਤਾਂ ਨੇ ਲੰਬੀਆਂ ਹੁੰਦੀਆਂ, ਦਿਨ ਛੋਟੇ ਹੁੰਦੇ, ਤੇ ਉਦੋਂ ਕੰਮ ਵੀ ਜਿਹੜਾ ਮਜ਼ਦੂਰ ਜਿਹੜੇ ਕਿ ਫਟਾਫਟ ਵੀ ਨਹੀਂ ਕਰਦੇ, ਹਨੇਰਾ ਜਲਦੀ ਪੈ ਜਾਂਦਾ, ਠੀਕ ਹੈ। ਜਦੋਂ ਵੀ ਆਪਾਂ ਕੋਈ ਵੈਸੇ ਘਰ ਬਣਾਉਂਦਾ ਨਾ ਆਪਣਾ ਮਕਾਨ ਵਗੈਰਾ, ਉਹ ਹਮੇਸ਼ਾ ਗਰਮੀਆਂ 'ਚ ਹੀ ਸ਼ੁਰੂ ਕਰਦੇ, ਕਿਉਂਕਿ ਉਦੋਂ ਕੰਮ ਜਲਦੀ ਹੁੰਦਾ ਤੇ ਦਿਨ ਵੱਡੇ ਹੁੰਦੇ, ਠੀਕ ਹੈ। ਮਜ਼ਦੂਰ ਵੀ ਜਿਹੜਾ ਕਿ ਫਟਾਫਟ ਦੇ ਦਿੰਦੇ, ਸਮੇਂ ਕੰਮ ਹੁੰਦਾ ਨਹੀਂ।
ਕੋਈ ਇੱਥੇ ਖੜਾ ਹੋ ਜਾ, ਇੱਕ ਪਾਸਾ ਜਾਣੋ ਕੱਚਾ ਰਹਿ ਜਾਵੇ, ਚੇਠ ਹਾਰ ਦੇ ਖੁੱਲੇ ਦਿਲ ਲੰਘਦੇ ਜਾਂਦੇ ਸਨ। ਇਹ ਵੀ ਅੰਡਰਲਾਈਨ ਕਰੋ, ਕਿਹੜੇ ਦਿਨ ਕਿਹੜੇ ਦਿਨਾਂ ਵਿੱਚ ਉਹਨੇ ਮਕਾਨ ਬਣਾਉਣਾ ਸੀ? ਜੇਠ ਹਾਰ ਦੇ ਕਿਹੜੇ, ਜੂਨ ਜੁਲਾਈ ਮਹੀਨਾ, ਆ ਹੁਣ ਇਹ ਹਾਰ ਦਾ ਹੀ ਹੈ ਆਹ ਵਾਲਾ ਮਹੀਨੇ। ਜੇ ਇਸੇ ਤਰ੍ਹਾਂ ਕਰਦਿਆ ਸਿਆਲ ਆ ਗਿਆ, ਠੰਡ ਆ ਗਈ, ਠੀਕ ਹੈ, ਜੇ ਕੋਈ ਗੱਲ ਨਾ ਬਣੀ ਤਾਂ ਕੰਮ ਨਾਜ਼ਾ ਤੋਂ ਉਂਝ ਵੀ ਮੁੱਕਿਆ ਨਹੀਂ, ਭਾਵ ਕਿ ਕੰਮ ਵੈਸੇ ਵੀ ਕਹਿੰਦਾ ਮੁੱਕਣਾ ਨਹੀਂ ਹੈ। ਤੇ ਨਾਲੇ ਹੁੰਦਾ ਖੁੰਝਿਆ ਕਬਰੇ ਕਦ, ਭਾਵ ਕਿ ਜੇ ਖੁੰਝਿਆ ਮਤਲਬ ਜੇ ਹੁਣ ਨਾ ਹੋਇਆ, ਜੇ ਕੰਮ ਮੈਂ ਹੁਣ ਸ਼ੁਰੂ ਨਾ ਕੀਤਾ ਫਿਰ ਪਤਾ ਨਹੀਂ ਕਹਿੰਦਾ ਕਦੋਂ ਸ਼ੁਰੂ ਹੋਵੇਗਾ। ਕੰਮ ਸ਼ੁਰੂ ਹੋ ਗਿਆ, ਚੈਚੀ ਰਾਮ ਕੌਰ ਵਾਲੀ ਕੰਨ ਢਾ ਕੇ ਮਜ਼ਦੂਰ ਨੀਹਾਂ ਕੱਢਣ ਲੱਗੇ, ਜਿਹਦੇ ਸਾਈਡ ਇੱਕ ਕੰਨ ਸੱਜੇ ਪਾਸੇ ਚਾਚੀ ਰਾਮ ਕੌਰ ਦੀ ਸੀ ਨਾ, ਕਹਿੰਦੇ ਉਹ ਵਾਲੀ ਜਿਹੜੀ ਕੰਧ ਢਾ ਕੇ ਉਹਨਾਂ ਨੇ ਨੀਹਾਂ ਨੀਹਾਂ ਥੱਲੇ ਪੁੱਟਣੀਆਂ ਨਾ, ਠੀਕ ਹੈ, ਨੀਹਾਂ ਉਹਨੇ ਜਿਹੜੀਆਂ ਪੁੱਟਣੀਆਂ ਸ਼ੁਰੂ ਕਰਤੀਆਂ। ਤਿੰਨਾਂ ਦਿਨਾਂ ਵਿੱਚ ਹੀ ਕੰਨ ਸਿਰੇ ਜਾ ਲੱਗੀ, ਜਿਹੜੀ ਚਾਚੀ ਰਾਮ ਕੌਰ ਵਾਲੀ ਕੰਨ ਸੀ ਉਹ ਕਿੰਨੇ ਦਿਨ ਲੱਗੇ? 3 ਦਿਨ। ਅੰਡਰਲਾਈਨ ਕਰੋ, ਚਾਚੀ ਰਾਮ ਕੌਰ ਵਾਲੀ ਕੰਨ ਨੂੰ ਕਿੰਨੇ ਦਿਨ ਲੱਗੇ? 3 ਦਿਨ। ਅੰਡਰਲਾਈਨ ਕਰੋ, ਦਲਾਨ ਵਰਾਂਡਾ ਰਸੋਈ ਤੇ ਹੋਰ ਸਾਰੀਆਂ ਨੀਹਾਂ ਭਰੀਆਂ ਗਈਆਂ, ਬੈਠਕ ਦੀਆਂ ਕੰਧਾਂ, ਬੈਠਕ ਜਿਹੜੇ ਸਿਟਿੰਗ ਰੂਮ ਜਿੱਥੇ ਆਪਾਂ ਪੈਂਦੇ, ਠੀਕ ਹੈ, ਜਿਵੇਂ ਆਪਾਂ ਡਰਾਇੰਗ ਰੂਮ ਕਹਿੰਦੇ ਹਾਂ, ਡਾਇਨਿੰਗ ਰੂਮ ਕਹਿੰਦੇ ਹਾਂ, ਬੈਠਕ ਦੀਆਂ ਕੰਧਾਂ ਉੱਠਣ ਲੱਗੀਆਂ, ਦੀਵਾਰਾਂ ਠੀਕ ਹੈ ਉੱਚੀਆਂ ਹੋ ਗਈਆਂ, ਬੂਹਾਂ ਤੇ ਬਾਰੀਆਂ ਦੇ ਚੁਗਾਠਾਂ, ਆਹ ਚੁਗਾਠ ਹੁੰਦੀ ਨਾ ਫੋੜ ਦਿੰਦੇ, ਠੀਕ ਹੈ, ਲੱਕੜ ਦੇ, ਠੀਕ ਹੈ, ਬੂਹਾਂ ਤੇ ਬਾਰੀਆਂ ਦੀਆਂ ਜਿਹੜੀਆਂ ਚੁਗਾਠਾਂ ਜਿਹੜੀਆਂ ਕਿ ਸੀ ਉਹ ਵੀ ਜਿਹੜੀ ਕਿ ਬਣ ਗਈਆਂ। 10 ਦਿਨਾਂ ਵਿੱਚ ਥਾਂ ਦਾ ਹੁਲੀਆ ਬਦਲ ਗਿਆ, ਠੀਕ, ਕਿੰਨੇ ਦਿਨਾਂ ਵਿੱਚ ਹੁਲੀਆ ਬਦਲ ਗਿਆ ਮਕਾਨ ਦਾ? 10 ਦਾ ਥਾਂ ਜਗ੍ਹਾ ਦਾ, ਜਿਸ ਜਗ੍ਹਾ ਤੇ ਮਕਾਨ ਬਣਾ ਰਿਹਾ ਸੀ, ਕਿੰਨੇ ਦਿਨਾਂ ਵਿੱਚ? 10 ਦਿਨਾਂ ਵਿੱਚ, ਠੀਕ ਹੈ, 10 ਦਿਨਾਂ ਚ ਕਾਫੀ ਮਕਾਨ ਬਣ ਕੇ ਤਿਆਰ ਹੋ ਗਿਆ। ਮੁਕਾਬਲੇ ਦੀ ਚਾਚੀ ਰਾਮ ਕੌਰ ਵਾਲੀ ਪੱਕੀ ਕੰਧ ਸਾਹਮਣੇ ਦਰਬਾਰੇ ਦੀ ਕੱਚੀ ਕੰਧ ਹੁਣ ਹੋਰ ਬੁਰੀ ਦਿਸਣ ਲੱਗੀ, ਕਿਉਂਕਿ ਉਹਨੇ ਚਾਚੀ ਸੱਜੇ ਪਾਸੇ ਵਾਲੀ ਕੰਧ ਨਵੀਂ ਬਣ ਗਈ, ਉਹ ਤਾਂ ਪੱਕੀ ਬਣ ਗਈ, ਹੁਣ ਉਹਦੇ ਸਾਹਮਣੇ ਕੱਚੀ ਕੰਧ, ਸਾਰਾ ਮਕਾਨ ਨਵਾਂ ਬਣ ਰਿਹਾ ਹੋਵੇ, ਇੱਕ ਕੰਧ ਦੇ ਸੋਚ ਕੇ ਦੇਖੋ ਕੱਚੀ ਹੋਵੇ ਉਹ ਕਿੰਨੀ ਭੈੜੀ ਲੱਗੇਗੀ, ਭੈੜਾ ਲੱਗਦਾ ਹੀ ਨਾ, ਕਿੰਨਾ ਬੁਰਾ ਲੱਗਦਾ ਹੈ ਵੀ ਸਾਰਾ ਮਕਾਨ ਨਵਾਂ ਬਣ ਰਿਹਾ ਤੇ ਇੱਕ ਕੰਧ ਜਿਹੜੀ ਕੱਚੀ ਰਹਿ ਗਈ। ਉਹ ਆਉਂਦਾ ਜਾਂਦਾ ਹਰ ਕੋਈ ਆਖੇ ਹੁਣ ਇਹ ਵੀ ਦਲਿੱਦਰ ਕੱਢ ਕੇ ਛੱਡਿਓ, ਭਾਵ ਕਿ ਦਲਿੱਦਰ ਮਤਲਬ ਇਹਨੂੰ ਵੀ ਕੱਢ, ਪੁਰਾਣੀ ਜੀ ਕੰਧ ਨੂੰ ਕੱਢ ਦੇ, ਜਿਹੜਾ ਵੀ ਉਹਦੇ ਘਰ ਆਉਂਦਾ ਸਾਰੇ ਇਹੀ ਕਹਿੰਦੇ ਜਿਹੜਾ ਦਲਿੱਦਰ ਹੈਗਾ ਮਾੜੀ ਜੀ ਕੰਧ ਕੱਚੀ ਜੀ ਇਹਨੂੰ ਕੱਢ ਦੇਣ, ਇਹਨੂੰ ਵੀ ਨਵੀਂ ਬਣਾ ਲਿਆ। ਪਰ ਦਰਬਾਰੇ ਨੇ ਅਜੇ ਵੀ ਕੋਈ ਅਜੇ ਵੀ ਨੰਨਾ ਹੀ ਫੜਿਆ ਸੀ, ਮੈਂ ਬਣਾਉਣੀ ਹੀ ਨਹੀਂ। ਬੈਠਕ ਦੀਆਂ ਬਾਰੀਆਂ ਤੇ ਬੂਹਾਂ ਉੱਤੇ ਲਿੰਟਲ ਲੱਗ ਪਏ, ਲੈਂਟਲ, ਠੀਕ ਹੈ, ਲੈਂਟਲ ਜੇ ਪੈਣ ਲੱਗ ਗਏ, ਡਿਓੜੀ ਦੀ ਚੁਗਾਠ ਵੀ ਧਰੀ ਗਈ, ਡਿਓੜੀ ਉੱਤੇ ਵੀ ਚੁਗਾਠ ਵਗੈਰਾ ਪਾ ਲਈ। ਬੈਠਕ ਚਾਚੀ ਰਾਮ ਕੌਰ ਦੀ ਕੰਧ ਦੇ ਨਾਲ ਸੀ, ਠੀਕ ਹੈ, ਬੈਠਕ ਕਿਹਦੇ ਨਾਲ ਸੀ ਇਹ ਵੀ ਅੰਡਰਲਾਈਨ ਕਰੋ, ਚਾਚੀ ਰਾਮ ਕੌਰ ਦੀ ਕੰਧ ਨਾਲ, ਅੰਡਰਲਾਈਨ ਕਰ ਦਿਓ ਬੇਟਾ। ਤੇ ਲੰਘਣ ਲਈ ਜਿਹੜੀ ਡਿਓੜੀ ਸੀ ਉਹ ਦਰਬਾਰੇ ਵੱਲ, ਇਹ ਵੀ ਅੰਡਰਲਾਈਨ ਕਰੋ, ਡਿਓੜੀ ਦਾ ਰਸਤਾ ਸੀ ਉਹ ਕਿਸ ਵੱਲ ਜਾਂਦਾ ਸੀ? ਦਰਬਾਰੇ ਦੇ ਵੱਲ, ਡਿਓੜੀ ਦਾ ਰਸਤਾ ਲੰਘਣ ਵਾਲਾ, ਹਾਂ ਕੋਰੀਡੋਰ। ਡਿਓੜੀ ਦੀ ਛੱਤ ਨੀਵੀਂ ਰੱਖ ਕੇ 8 ਫੁੱਟ ਉੱਤੇ ਲਿੰਟਰ ਪਾਉਣਾ ਸੀ, ਠੀਕ ਹੈ, ਡਿਓੜੀ ਦੀ ਛੱਤ ਜਿਹੜੀ ਕਿ ਉਹਨਾਂ ਜ਼ਿਆਦਾ ਉੱਚੀ ਨਹੀਂ ਪਾਣੀ ਸੀ, 8 ਫੁੱਟ ਹੀ ਪਾਣੀ ਸੀ। ਤੇ ਕਿਉਂਕਿ ਮਿਆਨੀ ਮਿਆਨੀ ਹੁੰਦਾ ਬੇਟਾ, ਜੇ ਆਪਾਂ ਕੋਈ ਸਟੋਰ ਵਗੈਰਾ ਬਣਾਉਂਦੇ ਹਾਂ ਛੋਟਾ ਜਿਹਾ ਉਹ ਪਾ ਕੇ, ਛੋਟੀ ਨਹੀਂ ਆਪਾਂ ਸਟੋਰ ਵਗੈਰਾ ਜਿਵੇਂ ਪਾਉਂਦੇ ਹਾਂ, ਦੀਵਾਰ ਜੀ ਇੰਨੀ ਖੜੀ ਕਰਕੇ ਲੈਂਟਰ ਜਿਹਾ ਪਾ ਕੇ, ਤਾਂ ਕਿ ਕੋਈ ਵੇਖ ਕੋਈ ਸਮਾਨ ਵਗੈਰਾ ਰੱਖਣਾ ਉਹਨੂੰ ਕਹਿੰਦੇ ਮਿਆਨੀ, ਛੋਟਾ ਜਿਹਾ ਸਟੋਰ ਵਗੈਰਾ ਪਾ ਦਿੰਦੇ, ਠੀਕ ਹੈ। ਪਹਿਲੇ ਪ੍ਰਛੱਤੀ, ਹਾਂ ਪਹਿਲੇ ਪੁਰਾਣੇ ਘਰਾਂ ਦੇ ਵਿੱਚ ਬੇਟਾ ਮਿਆਨੀਆਂ ਪਾਈਆਂ ਸੀ, ਅੱਜ ਕੱਲ੍ਹ ਨੀ ਪਾਉਂਦੇ, ਅੱਜ ਕੱਲ੍ਹ ਤਾਂ ਵੱਖਰੇ ਸਟੋਰ ਹੁੰਦੇ ਨਾ, ਪਹਿਲੇ ਪੁਰਾਣੇ ਘਰਾਂ 'ਚ ਕੀ ਕਰਦੇ ਸੀ, ਕਾਫੀ ਉੱਚੀਆਂ ਕੰਧਾਂ ਹੁੰਦੀਆਂ ਸੀ ਨਾ, ਕਾਫੀ ਲੰਬੀਆਂ ਲੰਬੀਆਂ ਵਿਚਕਾਰ ਨਾ, ਇੰਨੀ ਕੁ ਕੰਧ ਛੱਤ ਕੇ ਇੰਨਾ ਕੁ ਲੈਂਟਰ ਪਾ ਦਿੰਦੇ ਸੀ, ਹਾਂ ਇੰਨੀ ਕੁ ਲੈਂਟਰ ਪਾ ਦਿੰਦੇ ਸੀ, ਉਹਦੇ ਉੱਪਰ ਆਪਾਂ ਫਿਰ ਸਮਾਨ ਰੱਖ ਲੈਂਦੇ ਸੀ। ਪਰ ਅੱਜ ਕੱਲ੍ਹ ਤਾਂ ਅਲੱਗ ਹੀ ਸਟੋਰ ਰੂਮ, ਅੱਗੇ ਤਾਂ ਰੂਮ ਦੇ ਵਿੱਚ ਹੀ ਮਤਲਬ ਕਿ ਛੱਤ ਪਾ ਦਿੰਦੇ ਸੀ, ਠੀਕ ਹੈ, ਤੇ ਅੱਗੇ ਲੋਕੀ ਪੜਦਾ ਜਾਂ ਲਗਾਉਂਦੇ ਸੀ ਤਾਂ ਕਿ ਸਮਾਨ ਦਿਖੇ, ਠੀਕ ਹੈ, ਚਲੋ ਬਸ। ਪਰ ਦਰਬਾਰੇ ਨੇ ਇੱਕ ਵੀ ਡਿਓੜੀ ਦਾ ਲੈਂਟਰ ਵੀ ਬਣ ਗਿਆ, ਜਦ ਕੋਈ ਵਾਹ ਨਾ ਚੱਲੀ ਤਾਂ ਕਪੂਰ ਸਿੰਘ ਨੇ ਦਰਵਾਜ਼ੇ ਇਕੱਠ ਕੀਤਾ, ਠੀਕ ਹੈ, ਜਦੋਂ ਉਹਨੇ, ਠੀਕ ਹੈ, ਉਹਨੇ ਸਾਰਿਆਂ ਨੂੰ ਬੁਲਾਇਆ, ਠੀਕ ਹੈ, ਜਦੋਂ ਕੰਧ ਜੋ ਬਣਾਉਣੀ ਸੀ ਬੁਲਾਉਣਾ ਤਾਂ ਪੈਣਾ ਹੀ ਸੀ, ਸਾਰਾ ਪਿੰਡ ਚੌਥੇ ਉੱਤੇ ਜੁੜ ਕੇ ਸਾਰਾ ਪਿੰਡ ਉੱਥੇ ਆ ਗਿਆ। ਪੰਚਾਇਤ ਨੇ ਦਰਬਾਰੇ ਨੂੰ ਸੱਤ ਵਿੱਚ ਬੁਲਾਇਆ, ਠੀਕ ਹੈ, ਉੱਥੇ ਜਿੱਥੇ ਫੈਸਲਾ ਹੁੰਦਾ ਸੱਤ ਵਿੱਚ ਬੁਲਾਇਆ, ਤੇ ਕੰਧ ਕਰਨ ਲਈ ਉਹਨਾਂ ਨੇ ਆਖਿਆ ਵੀ ਚਲੋ ਹੁਣ ਕੰਧ ਕਰਨੀ ਹੈ, ਹੁਣ ਫੈਸਲਾ ਕਰੋ। ਪਹਿਲਾਂ ਤਾਂ ਉਹਨੇ ਬੜੇ ਪੈਰ ਅੜਾਏ, ਕਿੰਨੇ? ਦਰਬਾਰੇ ਨੇ, ਮੈਂ ਕੁੜੀ ਦਾ ਵਿਆਹ ਕਰਨਾ ਹੈ। ਕਿਹਦੀ ਕੁੜੀ ਦਾ ਵਿਆਹ ਸੀ? ਦਰਬਾਰੇ ਦੀ, ਉਹਦਾ ਨਾਮ ਸੀ ਬੰਸੋ। ਮੇਰੀ ਪੁੱਜਰ ਨਹੀਂ ਅਮੀਰ, ਮੇਰੀ ਪੁੰਜਰ ਨਹੀਂ, ਪੰਚਾਇਤ ਨੇ ਸਮਝਾਤ ਮਾ ਕੇ ਮਨਾ ਲਿਆ, ਠੀਕ ਹੈ, ਉਹਨੇ ਕੀ ਕਿਹਾ, ਮੈਂ ਨੀ ਪੈਸੇ ਦੇ ਸਕਦਾ ਕਿਉਂਕਿ ਮੇਰੀ ਕੁੜੀ ਦਾ ਵਿਆਹ ਹੈ ਹਾਰ ਨੂੰ, ਠੀਕ ਹੈ, ਕੁਝ ਮਹੀਨੇ ਬਾਅਦ ਹਾਰ ਦੇ ਸਮੇਂ ਮੇਰੀ ਧੀ ਦਾ ਵਿਆਹ, ਹਾਰ ਦੇਸੀ ਮਹੀਨਾ ਹੈ, ਵੀ ਅਸਲ ਹਾਰ ਕਿਹੜਾ ਮਹੀਨਾ ਹੈ? ਦੇਸੀ, ਹਾਂ। ਪਿੰਡ ਦੀ ਸਾਂਝੀ ਰਾਏ ਸਾਹਮਣੇ ਉਹਨੂੰ ਚੁੱਕਣਾ ਹੀ ਪਿਆ, ਮਜ਼ਦੂਰੀ ਉਹਨੂੰ ਛੱਡਦੀ ਗਈ ਮਜ਼ਦੂਰੀ, ਤੇ ਬਾਕੀ ਜਿਹੜੇ ਉਹਨੇ ਕਿਹਾ ਅੱਧੇ ਪੈ ਤੂੰ ਦੇਣੇ ਹੀ ਦੇਣੇ ਹੈ, ਠੀਕ ਹੈ, ਭਾਵੇਂ ਤੂੰ ਹੁਣ ਦੇ ਭਾਵੇਂ ਦੇ ਬਾਅਦ, 2 ਕਿਸ਼ਤਾਂ ਹੀ ਦੇਣੇ ਉਹਨੂੰ, ਕਿਉਂਕਿ ਹਾਲੇ ਕੰਧ ਦੀ ਇੰਨੀ ਲੋੜ ਨਹੀਂ ਸੀ, ਇਸ ਲਈ ਰਿਆਇਤ ਵਜੋਂ
ਉਹਨੂੰ ਦੋ ਲੰਬੀਆਂ ਕਿਸ਼ਤਾਂ ਕਰਤੇ ਗਏ ਦੋ, ਠੀਕ ਹੈ, ਇੰਸਟਾਲਮੈਂਟ ਦੇ ਵਿੱਚ ਜਿਹੜਾ ਕਿ ਤੂੰ ਪੈਸੇ ਚੁਕਾ ਰਹੀ, ਠੀਕ ਹੈ। ਇੱਕ ਉਹਨੇ ਕਿਹਾ ਕਿਸ ਮਾਣੀ ਨੂੰ ਤੇ ਦੂਸਰੀ ਅਗਲੀ ਲੋੜੀ ਨੂੰ, ਇਹ ਇੱਕ ਥੋੜੇ ਚਿਰਾਂ ਬਾਅਦ ਚੁਕਾ ਰਹੀ ਤੇ ਇੱਕ ਤੂੰ ਲੋੜੀ ਦੇ, ਠੀਕ ਹੈ, ਅਗਲੀ ਜਦੋਂ ਲੋੜੀ ਆਏਗੀ। ਇਹ ਵੀ ਅੰਡਰਲਾਈਨ ਕਰੋ, ਦੂਸਰੀ ਕਿਸ਼ਤ ਕਰੋ ਤਾਂ ਨਹੀਂ ਕਿਹਾ ਲੋੜੀ ਨੂੰ। ਕਾਗਜ਼ ਵਗੈਰਾ ਬਣ ਗਏ, ਭਾਵੇਂ ਮਜ਼ਦੂਰੀ ਸਾਰੀ ਇੱਕ ਕਪੂਰ ਸਿੰਘ ਨੇ ਦੇਣੀ ਸੀ ਜੋ 80-82 ਤੱਕ ਬਣਦੀ ਸੀ। ਉਹਨੂੰ ਮਜ਼ਦੂਰਾਂ ਦੇ ਕਿੰਨੇ ਪੈਸੇ ਸੀ? 80-82 ਰੁਪਏ, ਠੀਕ ਹੈ। ਚਲੋ ਉਹਨੇ ਕਿਹਾ 40-41 ਰੁਪਏ ਤਾਂ ਮੈਂ ਦੇਣੇ ਹੀ ਸੀ ਅੱਗੇ, ਠੀਕ ਹੈ, 40-41 ਰੁਪਏ ਮੈਂ ਦੇਣੇ ਸੀ, ਚਲੋ 40-41 ਰੁਪਏ ਵੱਧ ਦਿੱਤੇ, ਕੋਈ ਗੱਲ ਨਹੀਂ, ਕੰਮ ਤਾਂ ਸ਼ੁਰੂ ਕਰਾ। ਟੋਟਲ ਖਰਚਾ 80-82 ਰੁਪਏ ਸੀ ਮਜ਼ਦੂਰਾਂ ਦਾ। ਕਹਿੰਦਾ ਅੱਧੇ ਹੀ ਪੈਸੇ ਦੇਣੇ ਸੀ, ਚਲੋ ਨਾ ਦਿੱਤੇ ਤਾਂ ਕੋਈ ਗੱਲ ਨਹੀਂ, ਚਲੋ ਕੰਮ ਤਾਂ ਸ਼ੁਰੂ ਕਰੀਏ। ਉਸਨੇ ਸਿਰੋਂ 40 ਕੋਈ ਵੱਧ ਪੈਟ ਕੇ ਕਹਿੰਦਾ ਚਲ 40 ਰੁਪਏ ਵੱਧ ਹੈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਇੰਨਾ ਕੁਝ ਤਾਂ ਉਹ ਆਪ ਹੀ ਦਰਬਾਰ ਨੂੰ ਜਾ ਕੇ ਕਹਿੰਦਾ। ਅਗਲੇ ਦਿਨ ਪੰਚਾਇਤ ਦੇ 4 ਆਦਮੀ ਆਏ, ਸਾਹਮਣੇ ਕੰਧ ਢਵਾ ਕੇ ਨੀਂਹ ਪਟਵਾਉਣ ਲੱਗੇ। ਹੁਣ ਕੰਧ ਢਾਤੀ ਥੱਲੇ ਨੀਹਾਂ ਪਾਉਂਦਾ ਨੀਚੇ, ਠੀਕ ਹੈ, ਜਦੋਂ ਵੀ ਲੈਂਟਰ ਪੈਂਦਾ ਹਮੇਸ਼ਾ ਪਹਿਲਾਂ ਨੀਚੇ ਨੀਂਹ ਪੱਕੀ ਹੋਣੀ ਚਾਹੀਦੀ, ਜਿੰਨੀ ਨੀਚੇ ਨੀਂਹ ਖੋਦਾਂਗੇ ਓਨਾ ਹੀ ਲੈਂਟਰ ਪੱਕਾ ਹੁੰਦਾ। ਇੱਜ ਧਰਮ ਵੇਲੇ ਕੰਧ ਉੱਤੇ ਮੇਲਾ ਧਰ ਗਿਆ। ਮੇਲਾ ਲਾ ਕੇ ਭਾਵ ਕਿ ਸਾਰੇ ਪਿੰਡ ਦੇ ਲੋਕ ਆਸ ਪਾਸ ਸਾਰੇ ਆ ਗਏ, ਕਿਉਂਕਿ ਕਿਸੇ ਨੂੰ ਡਰ ਸੀ ਲੜਾਈ ਨਾ ਹੋ ਜਾਏ। ਕੋਈ ਗੱਲ ਹੀ, ਲੜਾਈ ਹੋ ਗਈ। ਦਰਬਾਰਾ ਖੁਸ਼ ਤਾਂ ਸੀ, ਦਰਬਾਰਾ ਖੁਸ਼ ਤਾਂ ਅੱਗੇ ਹੀ ਨਹੀਂ ਸੀ, ਪਰ ਜਦ ਕੱਦ ਭੰਨਣ ਲੱਗੀ ਤਾਂ ਅੜ ਫੁੱਟਣ ਦੀ ਨਮੋਸ਼ੀ ਵਿੱਚ ਉਹਦੇ ਹੀ ਕੁਤੇ ਸੱਪ ਲਿਟਣ ਲੱਗਾ। ਭਾਵ ਕਿ ਉਹਨੂੰ ਬਹੁਤ ਜ਼ਿਆਦਾ ਗੁੱਸਾ ਚੜ ਗਿਆ, ਭਾਵ ਕਿ ਜੋ ਮੈਂ ਨਹੀਂ ਚਾਹੁੰਦਾ ਸੀ ਉਹ ਵੀ ਹੋਣ ਲੱਗ ਪਿਆ। ਇੱਕ ਪਾਸਿਓ ਧੰਮਾ ਸਿੰਘ ਸਰਪੰਚ ਨੇ ਰੱਸੀ ਫੜੀ, ਹੁਣ ਉਹਨੂੰ ਨਾਪਣਾ ਸੀ ਨਾ ਜਗ੍ਹਾ ਨੂੰ, ਕਿਉਂਕਿ ਹਮੇਸ਼ਾ ਨਾਪ ਕੇ ਹੀ ਬੰਦੀ ਸਿੱਧੀ ਬਣੇ, ਠੀਕ ਹੈ। ਇੱਕ ਪਾਸੇ ਧੰਮੇ ਸਰਪੰਚ ਨੇ ਤੇ ਦੂਸਰੇ ਪਾਸੇ ਨਾਹ ਸਿੰਘ ਅਕਾਲੀ ਨੇ, ਅੰਡਰਲਾਈਨ ਕਰੋ, ਠੀਕ ਹੈ। ਰੱਸੀ ਕਿੰਨੇ ਕਿੰਨੇ ਫੜੀ ਸੀ? ਇੱਕ ਨਾਹ ਸਿੰਘ ਅਕਾਲੀ ਨੇ, ਨਾਮ ਹੈ ਬੇਟਾ ਜਿਹੜਾ ਜ਼ਮੀਨ ਜਦੋਂ, ਠੀਕ ਹੈ, ਜਦੋਂ ਜ਼ਮੀਨ ਨਾਪਣ ਆਉਂਦੇ ਨਾ, ਠੀਕ ਹੈ, ਜਦੋਂ ਦੀਵਾਰ ਲੈਂਟਰ ਪੈਣਾ ਹੁੰਦਾ, ਦੀਵਾਰ ਪੈਣੀ ਹੁੰਦੀ, ਉਹ ਪਹਿਲਾਂ ਨਾਪਦੇ ਸਿੱਧੀ ਪਵੇ, ਠੀਕ ਹੈ। ਉਹਨੇ ਰੱਸੀਆਂ ਫੜੀਆਂ ਹੋਈਆਂ ਸਨ ਦੋਨਾਂ ਨੇ, ਤਾਂ ਕਿ ਜਿਹੜਾ ਕਿ ਇਹ ਕਿਸੇ ਕੋਈ ਕਿਸੇ ਵੱਲ ਕੋਈ ਗਲਤ ਨਾ ਆਵੇ, ਠੀਕ ਹੈ, ਨਿਆਂ ਪੂਰੀ ਪੂਰੀ ਅੱਧੀ ਦੀਵਾਰ ਉਹਦੇ ਵੱਲ ਜਾਵੇ ਤੇ ਅੱਧੀ, ਠੀਕ ਹੈ। ਸਾਰੇ ਲੋਕ ਇੱਕ ਇੱਕ ਰੱਸੀ, ਸਾਰੇ ਲੋਕ ਟਿਕ ਟਿਕ ਰੱਸੀ ਵਾ ਵੇਖ ਲਵੇ, ਧਿਆਨ ਨਾਲ ਵੀ ਕੋਈ ਗੜਬੜ ਤਾਂ ਨਹੀਂ ਕਰ ਰਿਹਾ। ਪੱਲੇ ਸਿਰੇ ਬੈਠਾ ਧੰਮਾ ਸਿੰਘ ਸਰਪੰਚ ਨੇ ਹੱਥ ਭਰ ਕਪੂਰ ਸਿੰਘ ਵਾ ਰੱਸੀ ਧਰ ਦਿੱਤੀ, ਠੀਕ ਹੈ, ਉੱਧਰ ਵਾਲੀ ਪਾਸੇ ਜ਼ਿਆਦਾ ਕਰ ਦਿੱਤੀ। ਇੱਕਦਮ ਰੋਲਾ ਪੈ ਗਿਆ, ਆਹ ਤਾਂ ਜਮਾ ਹੀ ਵਿੰਗੀ ਹੈ, ਕਹਿੰਦਾ ਰੱਸੀ ਟੇਢੀ ਫੜੀ ਹੋਈ ਹੈ, ਗਲਤ ਗੱਲ ਹੈ, ਠੀਕ ਹੈ। ਜ਼ਿਆਦਾ ਜਗ੍ਹਾ ਕਿਹਦੇ ਵੱਲ ਆ ਜਾਣੀ ਸੀ? ਉਹਦੇ ਵੱਲ, ਦਰਬਾਰੇ ਵੱਲ, ਤੇ ਘੱਟ ਜਗ੍ਹਾ ਉਹਦੇ ਵੱਲ ਆਉਣੀ ਸੀ, ਠੀਕ ਹੈ। ਉਹਨੇ ਕਿਸੇ ਨੇ ਰੋਲਾ ਪਾ ਤਾ, ਬਿਲਕੁਲ ਹੀ ਗਲਤ ਗੱਲ ਹੈ। ਫਿਰ ਉਹਨੂੰ ਜਿਹੜਾ ਕਿ ਰੱਸੀ ਫਿਰ ਉਹਨੂੰ ਸਿੱਧੀ ਕਰਨੀ ਪਈ। ਨੈਕਸਟ ਪੇਜ, ਤੇਰੇ ਪਾਸਿਓ ਤਾਂ ਸਾਰੀ ਪਈ ਹੈ। ਜਦ 4 ਆਦਮੀ ਖੜੇ ਨੇ ਕੋਲ, ਕਪੂਰ ਸਿੰਘ ਬੋਲਿਆ, ਉਹਨੇ ਕਿਹਾ ਉਹਨੂੰ ਸਮਝਾਇਆ ਸਰਪੰਚ ਨੂੰ, ਠੀਕ ਹੈ, ਵੀ ਸਾਰੇ ਸਾਹਮਣੇ ਕੋਲ ਖੜੇ ਹੈਗੇ, ਤੂੰ ਫਿਰ ਕਿਉਂ ਗਲਤ ਕਰ ਰਿਹਾ। ਦਰਬਾਰ ਨੇ ਝੱਟ ਗਾਲ ਕੱਢ ਕੇ ਆਖਿਆ, ਜੰਮਿਆ ਕੋਣੇ ਓਏ ਮੇਰੇ ਪਾਸੇ ਕੰਧ ਕਰਨ ਵਾਲਾ, ਬੰਦਾ ਭਾਵੇਂ ਲੱਖ ਨਰਮ ਹੋਵੇ, ਠੀਕ ਹੈ। ਉਹਨੇ ਗਾਲ ਕੱਢੀ, ਠੀਕ ਹੈ, ਜਦੋਂ ਗਾਲ ਪਰ ਕਿਸੇ ਤੋਂ ਕੋਈ ਕਿਉਂ ਖਾਵੇ, ਠੀਕ ਹੈ। ਚਾਹੇ ਉਹ ਕਪੂਰ ਸਿੰਘ ਕਿੰਨਾ ਚੰਗਾ ਸੀ, ਪਰ ਜਦੋਂ ਉਸਨੇ ਗਾਲ ਕੱਢੀ ਤਾਂ ਉਹ ਗੁੱਸਾ ਵੀ ਕਿਹਨੂੰ ਆ ਗਿਆ? ਕਪੂਰ ਸਿੰਘ। ਪੂਰੇ ਜੋਸ਼ ਨਾਲ ਕਪੂਰ ਸਿੰਘ ਨੇ ਮੁੱਕਾ ਵੱਟ ਕੇ ਮੰਗਾਰਿਆ। ਮੁੱਕਾ ਕਿਹਨੇ ਮਾਰਿਆ ਸੀ? ਕਪੂਰ ਸਿੰਘ ਨੇ। ਪਰ ਲੜਾਈ ਦੀ ਸ਼ੁਰੂਆਤ ਕਿਹਨੇ ਕੀਤੀ? ਦਰਬਾਰੇ ਨੇ। ਲੜਾਈ ਦੀ ਸ਼ੁਰੂਆਤ ਦਰਬਾਰੇ ਨੇ, ਤੇ ਮਾਰਿਆ ਕਿਹਨੇ ਪਹਿਲਾਂ? ਮੁੱਕਾ ਵੱਟ ਕੇ ਕਪੂਰ ਸਿੰਘ ਨੇ, ਠੀਕ ਹੈ, ਦਰਬਾਰੇ ਦੇ ਨਿਊ ਚ, ਠੀਕ ਹੈ, ਨਿਊ ਚ ਕੱਢ ਦਿਓ, ਨਿਊ ਨਿਊ ਮਤਲਬ ਨੀਹਾਂ ਚ ਕੱਢ ਦੇਣਾ, ਉਹਨੇ ਕਿਹਾ ਮੈਂ ਤੈਨੂੰ, ਠੀਕ ਹੈ, ਨਿਊ ਚ ਕੱਢ ਦਿਓ, ਤੈਨੂੰ ਨਿਊ ਚ ਭਾਵ ਕਿ ਨੀਹਾਂ ਤੈਨੂੰ ਮੈਂ ਕੱਢ ਦੇਣਾ। ਤੇ ਇੰਨੇ ਵਿੱਚ ਹੀ ਘਰੋਂ ਉਹਦਾ ਛੋਟਾ ਭਰਾ ਗੰਦਾਲੀ ਚੁੱਕ ਕੇ ਲੈ ਆਇਆ, ਕਿਹਦਾ? ਕਪੂਰ ਸਿੰਘ ਦਾ ਬੰਦੂਕ, ਠੀਕ ਹੈ। ਇੰਨੇ ਨੂੰ ਹੀ ਕਪੂਰ ਸਿੰਘ ਦਾ ਭਰਾ ਜਿਹੜਾ ਕੀ ਹੈ, ਗੰਦਾਲੀ ਕੱਢ ਕੇ ਲੈ ਆਇਆ। ਤੇ ਉਧਰੋਂ ਪਾਸੇ ਦਰਬਾਰੇ ਦਾ ਵੀ, ਦੂਸਰੇ ਪਾਸੇ ਦਰਬਾਰੇ ਦਾ ਵੀ ਭਤੀਜਾ ਆ ਗਿਆ, ਠੀਕ ਹੈ। ਉਹ ਗੰਡਾਸਾ ਲਿਆ, ਲੋਹਾ ਅੱਗੇ ਲੱਗਿਆ ਹੁੰਦਾ, ਲੱਕੜ ਦੇ ਕੇ ਤਿੱਖਾ ਆ, ਠੀਕ ਹੈ, ਦੋਨੇ ਅੰਡਰਲਾਈਨ ਕਰੋ, ਠੀਕ ਹੈ। ਉਹਦਾ ਭਤੀਜਾ ਆਇਆ ਸੀ ਦਰਬਾਰੇ ਦਾ, ਤੇ ਉਹਦਾ ਭਰਾ ਕਪੂਰ ਸਿੰਘ ਦਾ। ਦੂਜੇ ਪਾਸੇ ਦਰਬਾਰੇ ਦਾ ਭਤੀਜਾ ਵੀ ਆ ਗਿਆ। ਦਰਬਾਰੇ ਨੇ ਲੈਂਦਿਆਂ ਹੀ ਦੋਹਤਰੀ ਜੋੜ ਕੇ ਲਾਠੀ ਕਪੂਰ ਸਿੰਘ ਦੇ, ਠੀਕ ਹੈ, ਭਾਵ ਕਿ ਪਹਿਲਾਂ ਮਾਰਿਆ, ਉਸ ਤੋਂ ਬਾਅਦ ਲਾਠੀ ਜੋਰ ਤੇ ਉਹਦੇ ਸਿਰ ਤੇ ਮਾਰੀ, ਠੀਕ ਹੈ। ਤੇ ਉਹਦੇ ਜਿਹੜਾ ਕੀ ਸਿਰ ਤੋਂ ਖੂਨ ਨਿਕਲ ਆਇਆ, ਪੁੜਪੜੀ ਵਿੱਚੋਂ ਲਹੂ ਦੀ ਟੀਕ ਚੱਲ ਪਈ ਪੁੜਪੜੀ ਸਿਰ ਵਿੱਚੋਂ, ਤੇ ਉਲਟ ਕੇ ਨੀਵੇਂ ਜਾ ਡਿੱਗਿਆ। ਨੀਹਾਂ ਜਿਹੜੇ ਨੀਚੇ ਪੈ ਰਹੀਆਂ ਸੀ, ਕਪੂਰ ਸਿੰਘ ਨੀਚੇ ਡਿੱਗ ਪਿਆ। 5 ਰੱਸੀ ਛੱਡ ਕੇ ਪਰਾ ਹੋ ਗਏ, ਉਹ ਵੀ ਚਲੇ ਗਏ ਵਿਚਾਰੇ। ਆਖਰ ਕੁਝ ਲੋਕ ਹੌਸਲਾ ਅੱਗੇ ਛੁਡਾਉਣ ਲੱਗੇ,
ਉਹਨਾਂ ਦੋਨਾਂ ਦੀਆਂ ਵਾਈਫ ਤੀਵੀਆਂ ਵੀ ਇਹਨਾਂ ਦੀਆਂ ਕਪੂਰ ਸਿੰਘ ਤੇ ਦਰਬਾਰੇ ਦੀਆਂ ਉਹ ਵੀ ਆਪਣੇ ਘਰੋਂ ਬਾਹਰ ਆ ਗਈਆਂ ਤੇ ਉਹ ਵੀ ਜਿਹੜਾ ਕੀ ਹੈ ਬਾਹਾਂ ਔਲਾਦ ਦੀਆਂ ਇੱਕ ਦੂਜੇ ਨਾਲ ਲੜਨ ਲੱਗ ਪਈਆਂ। ਇਸ ਤੋਂ ਮਗਰੋਂ ਬਸ ਇਸ ਤੋਂ ਮਗਰੋਂ ਕੁਝ ਦਿਨ ਪਾ ਕੇ ਕਾਂਤਾ ਬਣ ਗਈ। ਠੀਕ ਹੈ, ਲੜਾਈ ਤੋਂ ਥੋੜੇ ਦਿਨ ਬਾਅਦ ਕਾਂਤਾ ਬਣ ਗਈ, ਪਰ ਜਿਹੋ ਜੀ ਚਾਹੀਦੀ ਸੀ ਉਹ ਜੀ ਬਣ ਗਈ। ਪਰ ਜਿਉਣ ਦਾ ਰੱਜ ਕੋਈ ਨਾ ਰਿਹਾ, ਭਾਵ ਕਿ ਦੋਨਾਂ ਦੇ ਦਿਲਾਂ ਦੇ ਵਿੱਚ ਫਿੱਕ ਪੈ ਗਈ ਜੋ ਕਿ ਪੁਸ਼ਤਾਂ ਦੇ ਚਲਦੀ ਰਹੀ। ਠੀਕ ਹੈ, ਇੰਨੀ ਜ਼ਿਆਦਾ ਫਿੱਕ ਪੈ ਗਈ ਕਿ ਉਹਨਾਂ ਨੇ ਆਪਸ ਵਿੱਚ ਬੋਲਣਾ ਹੀ, ਹਾਂ ਕੰਧ ਬਣ ਗਈ, ਕੰਧ ਬਣ ਗਈ। ਪਰ ਉਹਨਾਂ ਦੇ ਭਰਾਵਾਂ ਦੇ ਦਿਲਾਂ ਦੇ ਵਿੱਚ ਆਪਸ ਦੇ ਵਿੱਚ ਅਜਿਹੀ ਫਿੱਕ ਪੈ ਗਈ ਜੋ ਕਦੇ ਨਾ ਵੀ ਖਤਮ ਹੋਣ ਵਾਲੀ ਸੀ। ਠੀਕ ਹੈ, ਬੋਲਚਾਲ ਚਲੀ ਗਈ, ਦੋਹਾਂ ਦੀਆਂ ਪੁਲਿਸ ਨੂੰ ਫੜ ਕੇ ਲੈ ਗਏ, ਪਰ ਜ਼ਮਾਨਤਾਂ ਹੋ ਗਈਆਂ। ਠੀਕ ਹੈ, ਦੋਹਾਂ ਦੀ ਜ਼ਮਾਨਤ ਹੋ ਗਈ, ਦਿਲਾਂ ਵਿੱਚ ਪਾਟਕ ਪੈ ਗਏ, ਦਿਲਾਂ ਵਿੱਚ ਨਫ਼ਰਤ ਪੈ ਗਈ, ਬੋਲਚਾਲ ਜਾਂਦੀ ਖਤਮ ਹੋ ਗਈ, ਪੁਸ਼ਤਾਂ ਲਈ ਵਿਆਹ ਖੜਾ ਹੋ ਗਿਆ। ਦੋ ਚਾਰ ਛੇ ਮਹੀਨੇ ਔਰਤ ਪਰਾਂ ਲੰਘ ਗਿਆ, ਇੱਕ ਸਾਲ ਲੰਘ ਗਿਆ, ਬਿਲਕੁਲ ਬੋਲੇ ਨਾ, ਤੇ ਉਹਨੇ ਕਿਸ਼ਤਾਂ ਵੀ ਨੀ ਦਿੱਤੀਆਂ ਦਰਬਾਰੇ ਨੇ। ਠੀਕ ਹੈ, ਪਹਿਲੀ ਕਿਸ਼ਤ ਉਹਨੇ ਕਿਹਾ ਸੀ ਨਿਮਾਨ ਨੂੰ, ਦੂਸਰੇ ਲੋਹੜੀ ਨੂੰ, ਪਰ ਉਹਨਾਂ ਨੇ ਜਿਹੜੀ ਕਿਸੀ ਕਿਸ਼ਤਾਂ ਵੀ ਨਾ ਦਿੱਤੀਆਂ, ਪਰ ਉਹਨੇ ਮੰਗੀਆਂ ਨਾ ਬਚਾਏ, ਡਰਦੇ ਮਾਰੇ ਕਿਉਂ ਨਾ ਮੰਗੀਆਂ, ਉਹ ਕਹਿੰਦਾ ਫਿਰ ਤੋਂ ਲੜਾਈ ਨਾ ਹੋ ਜਾਵੇ। ਠੀਕ ਹੈ, ਜੋ ਕਿਸ਼ਤਾਂ ਹੋਈਆਂ ਸੀ ਲਿਖਤ ਪੜ੍ਹਤ ਹੋਈ ਸੀ ਪੰਚਾਇਤ ਦੇ ਸਾਹਮਣੇ, ਉਹਨੇ ਉਹ ਕਿਸ਼ਤਾਂ ਵੀ ਨਾ ਦਿੱਤੀਆਂ। ਠੀਕ ਹੈ, ਪਰ ਫਿਰ ਵੀ ਜਿਹੜਾ ਕਿ ਇਹ ਉਹਨੇ ਕੁਝ ਕਿਹਾ ਨਾ, ਕਹਿੰਦਾ ਸੀ ਜੇ ਸ਼ਾਇਦ ਲੜਾਈ ਫਿਰ ਤੋਂ ਨਾ ਛਿੜ ਜਾਵੇ। ਠੀਕ ਹੈ, ਉਹ ਕਹਿੰਦਾ ਚਲੋ ਸਾਰੇ ਪਿੰਡ ਦੇ ਸਾਹਮਣੇ ਲਿਖਤ ਪੜ੍ਹਤ ਹੋਈ ਹੈ, ਮੁੱਕਰ ਦਾ ਕੋਈ ਸਕਦਾ ਨਹੀਂ। ਕਲੀਅਰ ਬੇਟਾ ਇੱਥੇ ਸਭ ਨੂੰ ਸਟੋਰੀ ਸਮਝ ਆ ਗਈ ਬੇਟਾ ਇੱਥੇ? ਠੀਕ ਹੈ, ਨਾਲ ਅੱਛੀ ਤਾਂ ਸਟੋਰੀ, ਬਾਕੀ ਥੋੜੀ ਜਿਹੀ ਰਹਿ ਗਈ, ਆਪਾਂ ਨੈਕਸਟ ਡੇ ਕਲਾਸ ਵਿੱਚ ਕਰਾਂਗੇ। ਠੀਕ ਹੈ, ਨੈਕਸਟ ਡੇ ਕਲਾਸ ਵਿੱਚ ਕਰਾਂਗੇ। ਅੰਡਰਲਾਈਨ ਜਿਹੜੇ ਕੁਐਸਚਨ ਕਰਾਏ ਨਾ, ਵਨ ਲਾਸਟ ਕੁਐਸਚਨ ਮੈਂ ਲਿਖਵਾ ਲਾਂਗੀ। ਠੀਕ ਹੈ, ਨੈਕਸਟ ਡੇ ਕਲਾਸ ਦੇਖ ਲੈ, ਚਲੋ ਵੈਰੀ ਗੁੱਡ।